हेलो, आवाज आ रही है मेरी बेटा जी? हाँ जी, हाँ जी, मैम आ रही है आवाज़। आवाज आ हाँ रही है? जी, हाँ हाँ जी, जी, आ ये रही जिस लिंक पर हम ना हाँ जी, हाँ जी, मेरा, हाँ जी, हाँ जी, ठीक है। कर बहुत रही है सुन बात। आया थी तो मैंने शक पड़ गया कि मेरी आवाज भी पता नहीं जा रही है, नहीं जा रही। हेलो, मासी जी, मैं शुरू कर रही हूँ जी। हाँ जी, हाँ जी, हाँ ठीक है जी, जी, ठीक थैंक यू जी। है। हाँ जी, हाँ जी, कुछ इंट्रोडक्शन देनी, इंट्रोडक्शन देनी, 2 मिनट, इंट्रोडक्शन दे दो, 1 मिनट अंदर आ जाओ। हाँ जी बच्चों, वाहिगुरु जी का खालसा, वाहिगुरु जी की फतेह। अपन बच्चों पिछली बारी सिखी दान दे बारे बोलिया सिगा, सुनिया सी जोत मैडम ने तुहानू दस्या सी कि सिखी दान असीं मंगदे हाँ, ते असीं जदों 7 दान अरदास दे विच मंगदे हाँ तां उन्हां विच सिखी दान तों बाद जो दूजा दान मंगिया जांदा है ओह केस दान है। भावे दा इह है कि सिखी वास्ते केसां दी बहुत ज्यादा महत्ता है, केसां बिना मनुख सिख नहीं अखवा सकदा, इस करके असीं सिखी दान दे विच सब तों पहले जिहड़े दान दी अरदास करदे हाँ ओह है केस दान। अज असी तुहाडे नाल केसां दे बारे कुछ विचार सांझे करन जावांगे कि केसां दी सिखिज़म दे विच की महत्ता है, संसार विच की महत्ता है अते केस साडे वास्ते क्यों इतने ज्यादा महत्वपूर्ण हन। ते सब तो पहला मैं हुण बेनती करदी हाँ जसलीन कौर जी नूं, डॉक्टर जसलीन कौर जी, ये तुहाडे नाल सिखी दे विच केसां दा जो महत्ता है, जो महत्व स्थान केसन दा है, ओदे बारे तुहाडे नाल जानकारी सांझी कर रहे हन। आओ जी जसलीन कौर जी, आओ अते अपने विचार बच्चिया नाल सांझे करो। वाहिगुरु जी का खालसा, वाहिगुरु जी की फतेह। अज असी अज मैं डॉक्टर दर्शन जोत कौर जी ने तुम्हें इंट्रोडक्शन में दसिया कि अज असी सिख धर्म विच केसां दी वाला दी महत्ता बारे डिस्कशन करांगे। आप जी नूं पता है कि जिंदगी जीण दे 2 ढंग मोस्टली आपां जिन देखदे हां, एक हुंदा है कुदरती ढंग, एक हुंदा अपने मन मर्जी दा ढंग। कुदरती ढंग वो ढंग है जिहड़ा नेचर दे हिसाब नाल चलना, जिवें नेचर ने सानूं बनाया है उवें ही रहना, उसी बैलेंस नाल चलना, उहनूं कुदरती ढंग कहिंदे हन। और आपां नूं इह वी पता है कि सिख धर्म दा इह पहला तरीका अपनाउण विच ही प्रवान कीता गया है, हुक्म मनना, हुक्म विच रहना, कुदरत दी मर्जी मुताबक रहना, बहना सहना। इसे चीज दा महत्वपूर्ण अंग है, केस शरीर दा महत्वपूर्ण अंग हन। इसीलिए कहा गया है कि इस जिवें तैनूं वाहिगुरु जी ने प्रभ दित्ते हन, ओह वी उहनां नूं प्रिजर्व करना, उहनां नाल जीणा, उहनां नाल रहना, इसे वास्ते केसां दी संभाल सिख धर्म विच बहुत जरूरी है। हुण आपां देखते हाँ सेकंड पॉइंट जिहड़ा केसां वास्ते जरूरी है, क्योंकि कहा जांदा है, तुसीं सुनिया भी होएगा किसी जगह ते, कि केसां विच बहुत ज्यादा फिजिकल या स्पिरिचुअल स्ट्रेंथ होंदी है, जिहड़ी हिडन पावर्स होंदियां हैं। इस करके केसां धारी जिहड़े कहा जांदा है, जिहड़े लोग होंदे हन, जिहड़े चाहे वो सिख हन या नॉन सिख हन, उहनां विच इहो जिहे पावर्स हन जिन्हां विच कि जवल पहला जिहड़े लोक युद्धां जंगां विच सैनिक जांदे सन। ਤੁਹਾਡੀ ਪੀਪੀਟੀ ਸ਼ੋਅ ਨਹੀਂ ਹੋ ਰਹੀ ਹੈ, ਤੁਸੀਂ ਸਟਾਰਟ ਕਰ ਲਓ। ਤੁਹਾਡੀ ਹਾਂ ਜੀ, ਪੀਪੀਟੀ ਦਿਖ ਨਹੀਂ ਰਹੀ ਪੂਰੀ। साइड से मैं शुरू कर रही हूँ। हाँ दिख रही है पीपीटी? हाँ जी, हाँ जी, फिर तो गायब होगी, फोन आ रही है। तो सूरमे जंगा जुद्धा में जाते सन, ते ओ जिहड़े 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 सूरमे केसाधारी होंदे सन, दे वर मोर पावरफुल देन अदर जिहड़े सोल्जर होंदे सन। ते भारत विच भी वैदिक काल तो ही सूरमे
ਸਭ ਲੋਕਾਂ ਨੂੰ ਕੇਸਾ ਸਹਿਤ ਹੋਣ ਦਾ ਹੁਕਮ ਮਤਲਬ ਕੇਸਾ ਸਹਿਤ ਹੀ ਹੁੰਦੇ ਸਨ। ਤੁਸੀਂ ਦੇਖਿਆ ਹੋਏਗਾ ਪੁਰਾਣੇ ਜ਼ਮਾਨੇ ਜਿਹੜੇ ਸੀਰੀਅਲਸ ਆਉਂਦੇ ਨੇ, ਅੱਜ ਕੱਲ੍ਹ ਲੋਕਡਾਊਨ 'ਚ ਕਾਫੀ ਆਏ ਸੀ ਰਾਮਾਇਣ ਮਹਾਭਾਰਤ, ਜਿਹੜੇ ਉੱਧਰ ਦੇ ਜਿਵੇਂ ਰਾਮ ਜੀ ਆ ਜਿਹੜੇ ਗੁਰੂ ਜਿਹੜੇ ਉੱਥੇ ਉਸ ਟਾਈਮ ਦੇ ਸੀਗੇ ਉਹ ਸਾਰੇ ਕੇਸਾ ਧਾਰੀ ਸਨ। ਪਰ ਹੌਲੀ ਹੌਲੀ ਕੀ ਹੋਇਆ, ਇਹਨਾਂ ਨੂੰ ਸਰੀਰਕ ਤੇ ਅਧਿਆਤਮਿਕ ਤੌਰ ਤੇ ਕਮਜ਼ੋਰ ਕਰਨ ਲਈ ਸਮਾਜ ਨੇ ਉਹਨਾਂ ਦੇ ਕੇਸ ਕਤਲ ਕਰਾ ਦਿੱਤੇ ਗਏ, ਟੋਪੀਆਂ ਪਵਾ ਦਿੱਤੀਆਂ ਗਿਆ। ਟੋਪੀ ਜਿਹੜੀ ਕਿ ਹੈ ਉਹ ਗੁਲਾਮੀ ਦੀ ਨਿਸ਼ਾਨੀ ਹੈ, ਤੇ ਜਿਹੜਾ ਕੇਸਾਧਾਰੀ ਹੋਣਾ ਜਿਹੜਾ ਆਪਾਂ ਟਰਬਨ ਪੱਗ ਸਜਾਉਂਦੇ ਹਾਂ ਸਿਰ ਤੇ, ਉਹ ਸਾਡੇ ਇੱਕ ਰਾਜਸੀ ਇੱਕ ਕਿੰਗ ਹੋਣ ਦੀ ਨਿਸ਼ਾਨੀ ਹੈ। ਗੁਰੂ ਸਾਹਿਬ ਨੇ ਸਾਨੂੰ ਕਿੰਗ ਬਣਾਇਆ ਹੈ, ਨਾ ਕਿ ਸਾਨੂੰ ਗੁਲਾਮ ਬਣਾਇਆ ਹੈ। ਹੁਣ ਆਪਾਂ ਡਿਸਕਸ਼ਨ ਕਰਾਂਗੇ ਕਿ ਕੇਸਾਂ ਦੇ ਸਿੱਖ ਧਰਮ ਵਿੱਚ ਕੀ ਮਹੱਤਤਾ ਹੈ। ਪਹਿਲਾ ਪੁਆਇੰਟ ਹੈ ਪੰਜ ਕਕਾਰਾਂ ਵਿੱਚੋਂ ਮੁੱਖ ਕਕਾਰ, ਜਿਵੇਂ ਆਪਾਂ ਪੰਜ ਕਕਾਰਾਂ ਦੇ ਨਾਮ ਜਾਣਦੇ ਹਾਂ ਸਾਰੇ ਬੱਚੇ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਉਹਨਾਂ ਚ ਮੇਨ ਜਿਹੜਾ ਕਕਾਰ ਹੈ ਉਹ ਹੈ ਕੇਸ। ਕੇਸਾਂ ਦੇ ਸੰਭਾਲ ਲਈ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਕਿਹਾ ਹੈ ਤੁਸੀਂ ਨਾਲ ਕੰਘਾ ਕਰਨਾ ਹੈ। ਕੰਘਾ ਦੋਵੇਂ ਵਕਤ ਕਰ ਪਾਕ ਚੁਣਾ ਕਰ ਬਾਂਧੇ। ਤੇ ਅੰਮ੍ਰਿਤ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਵੀ ਪੰਜ ਪਿਆਰੇ ਆਪ ਜੀ ਦੇ ਕੇਸਾਂ ਵਿੱਚ ਹੀ ਅੰਮ੍ਰਿਤ ਦੇ ਛਿੱਟੇ ਪਾ ਕੇ ਕਹਿੰਦੇ ਹਨ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜਰ ਕੁਰੈਤਾ ਵਿੱਚ ਵੀ ਪਹਿਲੀ ਕੁਰਹਿਤ ਜਿਹੜੀ ਹੈ ਉਹ ਕੇਸ ਕਤਲ ਕਰਾਉਣੇ, ਕਟਾਉਣੇ ਜਾਂ ਮੁਨਾਣੇ ਦੀ ਪਹਿਲੀ ਕੁਰਹਿਤ ਹੈ। ਔਰ ਕੇਸਾਂ ਦੇ ਯਾਦਗਾਰੀ ਵਿੱਚ ਹਮੇਸ਼ਾ ਵਾਸਤੇ ਕਾਇਮ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਨਾਮ ਹੀ ਕੇਸਗੜ੍ਹ ਸਾਹਿਬ ਰੱਖਤਾ ਗਿਆ ਤਾਂ ਕਿ ਕੇਸਾਂ ਦੀ ਇੰਪੋਰਟੈਂਸ ਸਾਨੂੰ ਸਾਰੇ ਸਿੱਖ ਧਰਮ ਵਿੱਚ ਪਤਾ ਲੱਗੇ, ਜਿਹੜਾ ਕਿ ਅਨੰਦਪੁਰ ਸਾਹਿਬ ਵਿੱਚ ਸਾਡਾ ਤਖ਼ਤ ਸੁਸ਼ੋਭਿਤ ਹੈ। ਇੱਕ ਹੋਰ ਜਿਹੜਾ ਇੰਪੋਰਟੈਂਟ ਗੱਲ ਹੈ, ਆਪਾਂ ਅਰਦਾਸ ਜਿਹੜੇ ਦਾਨ ਆਪਾਂ ਡਿਸਕਸ ਕਰ ਰਹੇ ਹਾਂ, ਹਰ ਰੋਜ਼ ਆਪਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸੇ ਉਹਨਾਂ ਨਾਮ ਦਾਨ, ਇਹ ਸਭ ਦਾਨ ਜਿਹੜੇ ਆਪਾਂ ਡਿਸਕਸ ਕਰਦੇ ਹਾਂ ਉਹਨਾਂ ਵਿੱਚ ਪਹਿਲਾ ਜਿਹੜਾ ਨਾਮ ਹੈ ਹਰ ਰੋਜ਼ ਕੇਸ ਦਾਨ ਦੀ ਦਾਤ ਵੀ ਮੰਗਦੇ ਹਾਂ। ਸਿੱਖੀ ਦਾਨ ਤੋਂ ਬਾਅਦ ਕੇਸ ਦਾਨ ਸੈਕਿੰਡ ਦਾਨ ਹੈ। ਸਿੱਖੀ ਸਿੱਧਕ ਕਿਸਾ ਸਵਾਸਾ ਸੰਗ ਨਿਭਾਣਾ, ਆਪਾਂ ਲੰਬੇ ਜੀਵਨ ਲਈ ਮੰਗ ਨਹੀਂ ਕਰਦੇ, ਆਪਾਂ ਆਪਣੇ ਸਵਾਸਾਂ ਨਾਲ ਕੇਸਾਂ ਨੂੰ ਨਿਭਾਉਣ ਦੀ ਗੱਲ ਕਰਦੇ ਹਾਂ, ਅੰਤਲੇ ਸਵਾਸਾਂ ਤੱਕ ਸਾਡੇ ਕੇਸ ਸਹਿਤ ਰਹਿਣ। ਸਾਨੂੰ ਆਪਾਂ ਅਰਦਾਸ ਵਿੱਚ ਵਾਹਿਗੁਰੂ ਜੀ ਤੋਂ ਗੁਰੂ ਸਾਹਿਬ ਪਾਸੋਂ ਇਹੀ ਮੰਗ ਕਰਦੇ ਹਾਂ ਕਿ ਪਹਿਲਾਂ ਸਾਨੂੰ ਕੇਸ ਦਾਨ ਦਿਓ, ਫਿਰ ਬਾਕੀ ਦਾਨ ਜਾਂ ਬਾਕੀ ਆਪਣੀ ਜਿਹੜੀ ਅਰਦਾਸ ਹੁੰਦੀ ਹੈ ਆਪਾਂ ਉਸ ਤੋਂ ਬਾਅਦ ਫੋਲੋ ਕਰਦੇ ਹਾਂ। ਕੇਸ ਸੰਬੰਧੀ ਹਦਾਇਤਾਂ ਇਹ ਹਨ ਜਿਹੜੇ ਇਤਿਹਾਸ ਵਿੱਚ ਜਿਹੜੇ ਪ੍ਰਦਾਨ ਦਿੱਤੇ ਗਏ ਹਨ ਕਿ ਕੇਸ ਕਿੰਨੇ ਇੰਪੋਰਟੈਂਟ ਹਨ ਸਾਡੇ ਵਾਸਤੇ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਤਿੰਨ ਗੱਲਾਂ ਕਹੀਆਂ ਸਨ, ਕੇਸ ਰੱਖਣਾ, ਅੰਮ੍ਰਿਤ ਵੇਲੇ ਉੱਠਣਾ ਤੇ ਆਏ ਗਏ ਦੀ ਅਤਿਥੀ ਦੀ ਸੇਵਾ ਕਰਨੀ। ਗੁਰੂ ਸਾਹਿਬ ਨੇ ਇਹ ਵੀ ਤੁਕ ਉਚਾਰਨ ਕੀਤੀ ਹੈ, ਸਾਬਤ ਸੂਰਤ ਰੱਬ ਦੀ ਪੰਨੇ ਬੇਈਮਾਨ। ਇੱਕ ਧਰਮੀ ਹਕੀਕਤ ਰਾਏ ਜੀ ਹੋਏ ਹਨ, ਉਹਨਾਂ ਦਾਦਾ ਜੀ ਨੰਦ ਲਾਲ ਜੀ ਸਨ, ਉਹ ਭਾਈ ਨੰਦ ਲਾਲ ਜੀ ਦੂਜੇ ਗੁਰੂ ਗੋਬਿੰਦ ਸਿੰਘ ਜੀ ਦੇ ਸਮਲਾਕੀ ਸਨ, ਇਹ ਗੁਰੂ ਹਰਿਰਾਏ ਸਾਹਿਬ ਜੀ ਦੇ ਨਾਲ ਸਨ। ਤੇ ਇਹਨਾਂ ਨੇ ਉਹ ਵੀ ਤਿੰਨ ਸਿੱਖਿਆਵਾਂ ਦਿੱਤੀਆਂ ਗਈਆਂ ਸਨ, ਕੇਸ ਨਹੀਂ ਕਟਾਉਣੇ, ਤੰਬਾਕੂ ਦੀ ਵਰਤੋਂ ਨਹੀਂ ਕਰਨੀ ਤੇ ਟੋਪੀ ਨਹੀਂ ਪਾਉਣੀ। ਕਾਬੁਲ ਦੇ ਸੰਗਤ ਨੇ ਵੀ ਗੁਰੂ ਜੀ ਨੂੰ ਵੱਲੋਂ ਹੁਕਮਨਾਮਾ ਮਿਲਿਆ ਸੀ ਕਿ ਕੇਸ ਗੁਰੂ ਦੀ ਮੋਹਰ ਹਨ, ਅਮਾਨਤ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਮੇਰੇ ਦਰਸ਼ਨ ਤੁਹਾਨੂੰ ਆਪਣੇ ਦਾੜੇ ਅਤੇ ਕੇਸਾਂ ਵਿੱਚੋਂ ਹੀ ਹੋਣਗੇ। ਰਹਿਤਨਾਮੇ ਵਿੱਚ ਵੀ ਭਾਈ ਦੇਸਾ ਸਿੰਘ ਜੀ ਨੇ ਫਰਮਾਨ ਕੀਤਾ ਹੈ, ਇਹੀ ਮੋਰ ਆ ਗਿਆ ਦੁਨੋ ਹੈ ਪਿਆਰੇ, ਸੁਣੋ ਹੈ ਪਿਆਰੇ, ਬਿਨਾਂ ਟੇਕ ਕੈਸਮ ਦੇਵੋ ਨਾ ਦਿਦਾਰੇ। ਇਸ ਤੋਂ ਆਪਾਂ ਇੰਪੋਰਟੈਂਸ ਲਗਾ ਸਕਦੇ ਹਾਂ ਕਿ ਕੇਸਾ ਦੀ ਇੰਪੋਰਟੈਂਸ ਸਾਡੇ ਸਿੱਖ ਧਰਮ ਵਿੱਚ ਕਿੰਨੀ ਕੁ ਹੈ। ਐਕਚੁਅਲੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਰਤੀਆਂ ਨੂੰ ਆਜ਼ਾਦੀ ਦਿਵਾਉਣ ਵਾਸਤੇ ਇੱਕ ਚਿੰਗਾਰੀ ਲਗਾਈ ਸੀ, ਉਹਨਾਂ ਨੇ ਖਾਲਸਾ ਪੰਥ ਸਜਾਇਆ ਸੀ। ਇਹ ਮੂਵਮੈਂਟ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋਈ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੱਕ ਇਹ ਮੂਵਮੈਂਟ ਨੂੰ ਪੂਰਾ ਇੱਕ ਕੰਪਲੀਸ਼ਨ ਮਿਲਿਆ ਸੀਗਾ। ਉਹਨਾਂ ਦੱਸਿਆ ਕਿ ਸਾਡੇ ਤੋਂ, ਕਿਉਂਕਿ ਇਹ ਵੀ ਦੇਖਿਆ ਗਿਆ ਇਤਿਹਾਸ ਵਿੱਚ ਕਿ ਸਿੱਖਾਂ ਤੋਂ ਕੋਈ ਡਰਦਾ ਨਹੀਂ, ਸਿੱਖਾਂ ਤੋਂ ਸਾਰੇ ਬੰਦੇ ਡਰਦੇ ਸਨ। ਉਹ ਕਹਿੰਦੇ ਸਨ ਕਿ ਸਾਡੇ ਅੱਗੇ ਕੋਈ ਅੜ ਸਕਦਾ ਹੈ ਤੇ ਉਹ ਸਿੱਖ ਹੀ ਹਨ, ਤੇ ਉਹਨਾਂ ਨੂੰ ਸਿੱਖਾਂ ਦਾ ਖੁਰਾ ਕੋਚ ਮਿਟਾਉਣ ਲਈ ਹਰ ਜਿਹੜੀ ਰੂਲਰ ਜਿਹੜਾ ਵੀ ਆਇਆ ਸੀ, ਮੁਗਲ ਸੰਤਲਤ ਸੀਗੀ, ਅੰਗਰੇਜ਼ ਸੀ, ਉਹਨਾਂ ਨੇ ਸਾਰੀ ਕੋਸ਼ਿਸ਼ ਕੀਤੀ ਕਿ ਆਪਾਂ ਸਿੱਖਾਂ ਦਾ ਖੁਰਾ ਕੋਚ ਇੱਥੋਂ ਮਿਟਾ ਦੀਏ, ਕਿਉਂਕਿ ਇਹ ਬਹੁਤ ਹੀ ਬ੍ਰੇਵ ਕੌਮ ਹੈ। ਪਰ ਸਾਡੇ ਕੋਲ ਕਿਹੜੀ ਪਾਵਰ ਸੀ? ਕੇਸਾਂ ਦੀ ਪਾਵਰ ਸੀ। ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਸਾਡੇ ਜਿਹੜੇ ਵੀ ਇਤਿਹਾਸ ਵਿੱਚ ਸਿੱਖ ਹਨ, ਸਾਡੇ ਸ਼ਹੀਦ ਹਨ, ਉਹਨਾਂ ਨੇ ਆਪਣੇ ਕੇਸ ਕਤਲ ਨਹੀਂ ਕਰਵਾਏ। ਅੱਜ ਦੇ ਹਾਲਾਤ ਬਾਰੇ ਪਰ ਜੇ ਆਪਾਂ ਦੇਖਦੇ ਹਾਂ ਕਿ ਅੱਜ ਦੇ ਜਵਾਨ ਇਸ ਅਨਮੋਲ ਦਾਤ ਤੋਂ ਕਿਤੇ ਮੁਨੱਕਰ ਰਹਿ ਗਏ ਹਨ। ਨਤੀਜਾ ਆਪ ਜੀ ਦੇ ਸਾਹਮਣੇ ਹੀ ਹੈ, ਆਪਣੇ ਬੱਚਿਆਂ ਨੂੰ ਅਸੀਂ ਸਿੱਖੀ ਵੱਲ, ਕੇਸਾਂ ਵੱਲ ਨਹੀਂ ਪ੍ਰੇਰਿਤ ਕਰ ਪਾ ਰਹੇ। ਆਓ ਬੱਚਿਓ, ਆਪਾਂ ਸਾਰੇ ਹੁਣ ਆਪਾਂ ਹਿਸਟਰੀ ਤੋਂ ਐਗਜ਼ਾਮਪਲ ਲਈਏ ਕਿ ਸਾਡੇ ਜਿਹੜੇ ਸਿੱਖ ਸਨ ਉਹਨਾਂ ਨੇ ਕਿੱਦਾਂ ਇਸ ਚੀਜ਼ ਤੇ ਡੋਲੇ ਨਹੀਂ ਸਨ। ਪਹਿਲਾ ਜਿਹੜਾ ਐਗਜ਼ਾਮਪਲ ਹੈ ਆਪਣੇ ਕੋਲ ਸਿੱਖ ਇਤਿਹਾਸ ਵਿੱਚੋਂ ਆਪਣੇ ਸਿੰਘਾਂ ਚੋਂ, ਉਹ ਸ਼ਹੀਦ ਹੈਗੇ ਆ ਭਾਈ ਤਾਰੂ ਸਿੰਘ ਜੀ।
ਸਾਰਿਆਂ ਨੇ ਇਹਨਾਂ ਬਾਰੇ ਐਨੀਮੇਟਿਡ ਮੂਵੀ ਵਿੱਚ ਪੜਿਆ ਹੋਏਗਾ, ਸੁਣਿਆ ਹੋਏਗਾ ਸ਼ਹਾਦਤ ਬਾਰੇ। ਇਹਨਾਂ ਦੀ ਮਦਰ ਨੇ ਤੇ ਇਹਨਾਂ ਸਿਸਟਰ ਨੇ ਜਦੋਂ ਇਹ ਜਾਣ ਲੱਗੇ ਸੀ ਇਹਨਾਂ ਦੀ ਮਾਤਾ ਜੀ ਨੇ ਇਹਨਾਂ ਤੋਂ ਇੱਕ ਵਚਨ ਲਿੱਤਾ ਸੀਗਾ ਕਿ ਮੈਨੂੰ ਤੇਰੀ ਸ਼ਹਾਦਤ ਦੀ ਹੀ ਖ਼ਬਰ ਸੁਣਨ ਨੂੰ ਆਵੇ, ਮੈਨੂੰ ਤੇਰੇ ਡੋਲਣ ਦੀ ਖ਼ਬਰ ਸੁਣਨ ਨੂੰ ਨਾ ਆਵੇ। ਸੋਚੋ ਜਿਹੜੀ ਮਾਂ ਨੇ ਜਿਹੜੀ ਭੈਣ ਨੇ ਵਾਅਦਾ ਲੈ ਕੇ ਭੇਜਿਆ ਹੋਵੇ ਤੇ ਉਹੀ ਭਾਈ ਤਾਰੂ ਸਿੰਘ ਜੀ ਨੇ ਆਪਣੇ ਕੇਸ ਡੋਲੇ ਬਿਲਕੁਲ ਨਹੀਂ ਤੇ ਆਪਣੀ ਖੋਪੜ ਉਤਰਵਾ ਕੇ ਆਪਣੇ ਆਪ ਨੂੰ ਉਸ ਚੀਜ਼ ਤੇ ਅਟਕ ਰਹੇ ਸਨ ਕਿ ਮੈਂ ਗੁਰੂ ਦਾ ਪੂਰਨ ਸਿੱਖ ਹਾਂ, ਮੈਂ ਆਪਣੇ ਕੇਸ ਨਹੀਂ ਕਤਲ ਕਰਵਾਉਂਦੇ, ਚਾਹੇ ਮੇਰੇ ਤੇ ਕਿੰਨੇ ਮਰਜ਼ੀ ਜ਼ੁਲਮ ਕਰ ਲਓ। ਇਸ ਤੋਂ ਬਾਅਦ ਸਿੱਖ ਇਤਿਹਾਸ ਵਿੱਚ ਦੋ ਹੋਰ ਐਗਜ਼ਾਮਪਲ ਆਉਂਦੇ ਹਨ, ਪੀਰ ਬੁੱਧੂ ਸ਼ਾਹ ਤੇ ਭਾਈ ਫੇਰੂ ਮੱਲ ਜੀ। ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਉਹਨਾਂ ਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਾਥ ਦਿੱਤਾ ਸੀ, ਉਹਨਾਂ ਦੇ ਕੁਛ ਭਰਾ, ਉਹਨਾਂ ਦੇ ਬੇਟੇ, ਉਹਨਾਂ ਦੇ ਕੁਛ ਪਠਾਨ, ਕਾਫੀ ਪਠਾਨ ਉਹਨਾਂ ਦੇ ਸ਼ਹੀਦ ਹੋਏ ਸੀ, ਭੰਗਾਣੀ ਦੇ ਚੇਲੇ ਵੀ ਸ਼ਹੀਦ ਹੋਏ ਸਨ। ਤੇ ਗੁਰੂ ਸਾਹਿਬ ਜੀ ਕੋਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਆਏ ਸੀ ਯੁੱਧ ਤੋਂ ਬਾਅਦ, ਤੇ ਉਹਨਾਂ ਨੇ ਕਿਹਾ ਸੀ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਦੱਸ ਤੂੰ ਮੇਰੇ ਤੋਂ ਕੀ ਮੰਗਣਾ ਚਾਹੁੰਦਾ ਹੈ। ਤੇ ਉਹਨਾਂ ਨੇ ਗੁਰੂ ਸਾਹਿਬ ਜੀ ਤੋਂ ਇੱਕ ਦਾਤ ਮੰਗੀ ਸੀ ਕਿ ਮੈਨੂੰ ਉਹ ਕੇਸ ਟਾਈਮ ਆਪਣੇ ਕੰਗਾ ਕਰਕੇ ਕੇਸ ਸੰਭਾਲ ਰਹੇ ਸਨ, ਤੇ ਉਹਨਾਂ ਨੇ ਉਹਨਾਂ ਤੋਂ ਇੱਕ ਦਾਤ ਮੰਗੀ ਸੀ ਮੈਨੂੰ ਆਪਣਾ ਕੰਗਾ ਕੇਸਾਂ ਸਮੇਤ ਦੇ ਦਿਓ। ਤੇ ਉਹ ਇੱਕ ਗਿਫਟ ਸੀ ਜਿਹੜਾ ਕਿ ਬਹੁਤ ਅਨਮੋਲ ਦਾਤ ਉਸ ਟਾਈਮ ਤੇ ਮੰਗੀ ਜਾਂਦੀ ਸੀ ਕਿ ਸਾਨੂੰ ਆਪਣਾ ਕੋਈ ਕੇਸ ਜਾਂ ਆਪਣੇ ਕੇਸ ਦੀ ਨਿਸ਼ਾਨੀ ਦਿੱਤੀ, ਜਿਹੜੀ ਕਿ ਬਹੁਤ ਅਮੁੱਲਕ ਦਾਤ ਇੱਕ ਗੁਰੂ ਸਾਹਿਬ ਵੱਲੋਂ ਇੱਕ ਉਹਨਾਂ ਦੇ ਸ਼ਰਧਾਲੂ ਜਾਂ ਸਿੱਖ ਨੂੰ ਮਿਲੀ ਸੀ। ਉਸ ਤੋਂ ਬਾਅਦ ਗੱਲ ਆਉਂਦੀ ਹੈ ਭਾਈ ਫੇਰੂ ਮੱਲ ਜੀ। ਭਾਈ ਫੇਰੂ ਮੱਲ ਜੀ ਇੱਕ ਮਸੰਦ ਹੁੰਦੇ ਸਨ ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਹੁੰਦੇ ਸਨ। ਉਹਨਾਂ ਟਾਈਮ ਤੇ ਗੱਲ ਆ ਰਹੀ ਸੀ ਕਿ ਜਿਹੜੇ ਬਾਕੀ ਇਸ ਮਸੰਦ ਹਨ ਉਹ ਆਪਣਾ ਜਿਹੜਾ ਪਸੰਦ ਇਕੱਠਾ ਕਰਦੇ ਹਨ ਸੰਗਤਾਂ ਤੋਂ, ਉਹਨਾਂ ਨੂੰ ਕੁਛ ਗਲਤ ਜਗ੍ਹਾ ਤੇ ਲਗਾਉਂਦੇ ਹਨ, ਸਹੀ ਜਗ੍ਹਾ ਤੇ ਨਹੀਂ ਲਗਾ ਰਹੇ। ਤੇ ਇਸੇ ਕਰਕੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ ਸੀਗਾ ਕਿ ਸਾਰੇ ਮਸੰਦਾਂ ਨੂੰ ਉਹਨਾਂ ਦਾੜੀ ਤੋਂ ਫੜ ਕੇ ਉਹਨਾਂ ਨੂੰ ਪਨਿਸ਼ ਕਰਨ ਵਾਸਤੇ ਮੇਰੇ ਕੋਲ ਪੇਸ਼ ਕੀਤਾ ਜਾਵੇ। ਤੇ ਭਾਈ ਫੇਰੂ ਮੱਲ ਜੀ ਨੂੰ ਪਰ ਜਿਹੜੇ ਭਾਈ ਫੇਰੂ ਮੱਲ ਜੀ ਸੀਗੇ ਉਹ ਬਹੁਤ ਸੱਚੇ ਸੁੱਚੇ ਸਿੱਖ ਸਨ, ਉਹ ਆਪਣਾ ਦਸਵੰਦ ਸਹੀ ਜਗ੍ਹਾ ਤੇ ਲਗਾਉਂਦੇ ਸਨ, ਗਲਤ ਜਗ੍ਹਾ ਤੇ ਨਹੀਂ ਲਗਾਉਂਦੇ ਸਨ। ਪਰ ਉਹਨਾਂ ਨੂੰ ਹੁਕਮ ਮਿਲਿਆ ਸੀ ਗੁਰੂ ਸਾਹਿਬ ਦਾ, ਇਸ ਲਈ ਹੁਕਮ ਮੰਨਣ ਪਿੱਛੋਂ ਆਪਣੀ ਦਾੜੀ ਖੁਦ ਫੜ ਕੇ ਗੁਰੂ ਸਾਹਿਬ ਕੋਲ ਪੇਸ਼ ਹੋਏ ਸਨ। ਤੇ ਗੁਰੂ ਸਾਹਿਬ ਨੇ ਕਿਹਾ ਕਿ ਤੈਨੂੰ ਤਾਂ ਮੈਂ ਬੁਲਾਇਆ ਨਹੀਂ ਸੀ, ਤੂੰ ਤਾਂ ਚੰਗੇ ਕੰਮ ਕਰਦਾ, ਤੂੰ ਤਾਂ ਮਸੰਦਾਂ ਦਾ ਜਿਹੜਾ ਦਸਵੰਦ ਹੈ ਉਹ ਠੀਕ ਜਗ੍ਹਾ ਲਗਾ ਰਹੇ, ਅੱਛੇ ਕੰਮ ਤੇ ਲਗਾ ਰਹੇ। ਤੇ ਉਹਨਾਂ ਨੇ ਕਿਹਾ ਸੀਗਾ ਕਿ ਇਹ ਤੁਹਾਡਾ ਹੁਕਮ ਸੀ, ਇਸ ਲਈ ਮੈਂ ਆਪਣੇ ਆਪ ਨੂੰ ਦਾੜੀ ਫੜ ਕੇ ਆਪਣੇ ਆਪ ਨੂੰ ਪੇਸ਼ ਕੀਤਾ ਹੈ ਹੁਕਮ ਮੰਨਣ ਦੀ ਖਾਤਰ, ਤੇ ਕੇਸਾਂ ਦਾ ਇੰਪੋਰਟੈਂਸ ਉਹਨਾਂ ਨੇ ਦਰਸਾਈ ਸੀ। ਫਿਰ ਹੈ ਸਿੱਖ ਇਤਿਹਾਸ ਵਿੱਚ ਇੱਕ ਹੋਰ ਐਗਜ਼ਾਮਪਲ ਆਉਂਦਾ ਹੈ ਪ੍ਰੋਫੈਸਰ ਪੂਰਨ ਸਿੰਘ ਜੀ। ਪ੍ਰੋਫੈਸਰ ਪੂਰਨ ਸਿੰਘ ਜੀ ਬਾਰੇ ਨੇ ਕਾਫੀ ਸੰਗਤ ਨੇ ਬੱਚਿਆਂ ਨੇ ਸੁਣਿਆ ਹੋਏਗਾ, ਇੱਕ ਪੰਜਾਬੀ ਸਾਹਿਤ ਦੇ ਬਹੁਤ ਵੱਡੇ ਵਿਦਵਾਨ, ਕਵੀ, ਲੇਖਕ ਹੋਏ ਹਨ। ਕਈ ਲੋਕ ਇਹਨਾਂ ਦੀ ਪੁਸਤਕਾਂ ਪੰਜਾਬੀ ਜਦੋਂ ਆਪਾਂ ਕਲਾਸਿਸ ਪੜ੍ਹਦੇ ਹਾਂ ਜਾਂ ਕਾਲਜ ਲੈਵਲ ਤੇ ਇਹਨਾਂ ਦੀ ਪੁਸਤਕਾਂ ਪੜ੍ਹਾਈਆਂ ਵੀ ਜਾਂਦੀਆਂ। ਇਹਨਾਂ ਬਾਰੇ ਕਿਹਾ ਗਿਆ ਕਿ ਇਹਨਾਂ ਅਧਿਆਤਮਿਕ ਭਾਲ ਵਿੱਚ ਕਈ ਥਾਵਾਂ ਤੇ ਘੁੰਮੇ, ਕਈ ਸਪਿਰਚੁਅਲ ਲੀਡਰਸ ਨੂੰ ਮਿਲੇ, ਕਈ ਲੋਕਾਂ ਨੂੰ ਮਿਲੇ, ਪਰ ਉਹਨਾਂ ਨੂੰ ਮਾਨਸਿਕ ਸ਼ਾਂਤੀ ਨਹੀਂ ਆਉਂਦੀ ਸੀ, ਤੇ ਸਰ ਕਿ ਉਹਨਾਂ ਆਪਣੇ ਕੇਸ ਕਤਲ ਕਰਵਾ ਦਿੱਤੇ ਸੀ ਛੋਟੀ ਉਮਰ ਚ। ਤੇ ਇੱਕ ਵਾਰ ਭਾਈ ਵੀਰ ਸਿੰਘ ਜਿਹੜੇ ਕਿ ਬਹੁਤ ਵੱਡੇ ਵਿਦਵਾਨ ਹੋਏ ਹਨ ਸਿੱਖ ਜਗਤ ਵਿੱਚ, ਉਹਨਾਂ ਨੂੰ ਉਹਨਾਂ ਦਾ ਪੱਤਰ ਮਿਲਿਆ। ਉਹ ਪੱਤਰ ਪੜ੍ਹ ਕੇਸਾਂ ਦੀ ਮਹੱਤਤਾ ਬਾਰੇ ਉਹਨਾਂ ਨੇ ਕੁਛ ਐਕਸਪਲੇਨ ਕੀਤਾ ਹੋਇਆ ਸੀਗਾ ਕਿ ਉਹਨਾਂ ਨੇ ਉਹੀ ਗੱਲਾਂ ਲਿਖੀਆਂ ਸੀ ਕਿ ਮਨੁੱਖ ਜਦੋਂ ਇੱਕ ਆਪਣੇ ਰਾਹ ਤੇ ਨਹੀਂ ਤੁਰਦਾ, ਸਹੀ ਰਾਹ ਤੇ ਨਹੀਂ ਤੁਰਦਾ, ਤੇ ਲੋਕਾਂ ਦੇ ਪ੍ਰਭਾਵ ਵਿੱਚ ਦੂਜਿਆਂ ਦੇ ਪ੍ਰਭਾਵ ਨੂੰ ਕਬੂਲ ਲੈਂਦਾ ਹੈ। ਤੇਰੇ ਨਾਲ ਵੀ ਉਹੀ ਹੋਇਆ ਹੈ, ਤੂੰ ਗੁਲਾਮੀ ਦੇ ਰਾਹ ਤੇ ਚੱਲ ਪਿਆ ਹੈ ਤੇ ਆਪ ਜਦੋਂ ਗੁਰਸਿੱਖ ਹੈ ਸਿੱਖੀ ਦੇ ਰਾਹ ਨੂੰ ਤੂੰ ਛੱਡ ਦਿੱਤਾ ਹੈ। ਤੇ ਉਹਨਾਂ ਨੇ ਕੁਛ ਐਗਜ਼ਾਮਪਲ ਵੀ ਦਿੱਤੇ ਕਿ ਜਿੰਨਾ ਅੰਗਰੇਜ਼ਾਂ ਨੇ ਸਾਨੂੰ ਗੁਲਾਮ ਬਣਾ ਦਿੱਤਾ ਸੀਗਾ, ਮੁਗਲਾਂ ਨੇ ਸਾਨੂੰ ਗੁਲਾਮ ਬਣਾਇਆ, ਪਠਾਨਾਂ ਨੇ ਗੁਲਾਮ ਬਣਾਇਆ। ਤੇ ਉਹਨਾਂ ਨੇ ਕੇਸਾਂ ਦੀ ਮਹੱਤਤਾ ਬਾਰੇ, ਗੁਰੂ ਸਾਹਿਬ ਦੀ ਕਿ ਸਾਨੂੰ ਗੁਰੂ ਸਾਹਿਬ ਨੇ ਸਾਡੇ ਅੰਦਰੋਂ ਗੁਲਾਮੀ ਕੱਢਣ ਦੀ ਸਾਨੂੰ ਇੱਕ ਰਾਹ ਦਿਖਾਇਆ ਹੈ, ਸਾਨੂੰ ਕਿਹਾ ਹੈ ਕਿ ਸਰਦਾਰੀ ਜਿਹੜੀ ਹੁੰਦੀ ਹੈ ਉਸ ਕੇਸਾਂ ਨਾਲੋਂ ਦਸਤਾਰ ਨਾਲੋਂ ਪੱਕੀ ਰਹਿੰਦੀ ਹੈ। ਇਹ ਸਭ ਗੱਲਾਂ ਸੁਣ ਕੇ ਪੜ੍ਹ ਕੇ ਉਹਨਾਂ ਦਾ ਮਨ ਭਰ ਆਇਆ ਤੇ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਵਾਂਗਾ। ਇਸ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਉਹ ਸਮਝ ਗਏ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਇੱਕ ਵਾਰ ਭਾਈ ਵੀਰ ਸਿੰਘ ਨੂੰ ਮਿਲਣ ਵੀ ਗਏ ਤੇ ਉਹਨਾਂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਇੰਨੀ ਆਤਮਕ ਸ਼ਾਂਤੀ ਅੰਦਰੋਂ ਜਿਹੜੀ ਨਹੀਂ ਮਿਲ ਰਹੀ ਸੀ ਉਹ ਮਿਲੀ। ਤੇ ਉਹਨਾਂ ਨੇ ਕਿਹਾ ਕਿ ਜਦੋਂ ਕਿਸੇ ਦੇ ਸਿਰ ਤੇ ਮਹਾਂਪੁਰਸ਼ ਦਾ ਹੱਥ ਹੁੰਦਾ ਹੈ ਉਸ ਸਿਰ ਤੇ ਕਦੀ ਕੈਂਚੀ ਦਾ ਹੱਥ ਨਹੀਂ ਹੁੰਦਾ। ਉਸ ਤੋਂ ਬਾਅਦ ਪ੍ਰਣ ਲਿੱਤਾ, ਉਸ ਤੋਂ ਬਾਅਦ ਉਹਨਾਂ ਨੇ ਕੇਸ ਨਾ ਕਤਲ ਕਰਵਾਉਣ ਦੀ ਹਮੇਸ਼ਾ ਲਈ ਇੱਕ ਆਪਣੇ ਅੰਦਰ ਪ੍ਰਣ ਲੈ ਕੇ ਤੇ ਕੇਸ ਅੱਗੇ ਤੋਂ ਨਹੀਂ ਕਤਲ ਕਰਾਏ ਤੇ ਉਹ ਪੂਰਨ ਗੁਰਸਿੱਖ ਬਣ ਗਏ। ਇਸ ਤੋਂ ਬਾਅਦ ਉਹਨਾਂ ਨੇ ਪੋਇਮ ਵੀ ਲਿਖੀ ਹੈ ਜਿਹੜੀ ਕਿ ਮੈਂ ਇੱਥੇ ਦਿਖਾ ਰਹੀ ਹਾਂ।
ਆ ਵੈਲ ਲੈਟ ਮਾਈ ਹੇਅਰ ਗਰੋ ਲੌਂਗ, ਮਤਲਬ ਉਹਨਾਂ ਨੇ ਆਪਣੇ ਭਾਵ ਜਿਹੜੇ ਸੀ ਇੱਕ ਪੋਇਮ ਦੇ ਦੁਆਰਾ ਆਪਣੇ ਪ੍ਰਗਟ ਵੀ ਕੀਤੇ ਕਿ ਮੈਂ ਅੱਜ ਤੋਂ ਬਾਅਦ ਗੁਰੂ ਸਾਹਿਬ ਦੀ ਸਿੱਖਿਆ ਚੱਲਾਂਗਾ ਤੇ ਉਹਨਾਂ ਦੇ ਜਿਹੜਾ ਪਿਆਰ ਤੇ ਜਿਹੜਾ ਸਤਿਕਾਰ ਕੇਸਾ ਰਾਏ ਨੂੰ ਦਿੱਤਾ ਹੈ ਉਸ ਨੂੰ ਅੱਗੇ ਅਸੀਂ ਪੂਰਨ ਤੌਰ ਤੇ ਨਿਭਾਵਾਂਗੇ। ਇਹਦਾ ਸੀਗੀ ਸਿੱਖ ਧਰਮ ਵਿੱਚ ਕੇਸਾਂ ਦੀ ਮਹੱਤਤਾ। ਹੁਣ ਕੇਸ ਕਿਉਂ ਹੈ ਜਾਂ ਕਿਉਂ ਨਹੀਂ, ਫਿਜ਼ੀਕਲ ਐਸਪੈਕਟ ਕੇਸਾਂ ਦੇ ਕੀ ਹਨ, ਸਪਿਰਚੁਅਲ ਐਸਪੈਕਟ ਕੀ ਹੈ, ਕੇਸ ਕਿਉਂ ਚਾਹੀਦੇ ਹੁੰਦੇ ਹਨ, ਇਹਨਾਂ ਬਾਰੇ ਤੁਹਾਨੂੰ ਡਾਕਟਰ ਦਰਸ਼ਨਜੋਤ ਕੌਰ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਹਾਨੂੰ ਡਾਕਟਰ ਜਸਲੀਨ ਕੌਰ ਜੀ ਨੇ ਸਿੱਖ ਧਰਮ ਦੇ ਵਿੱਚ ਕੇਸਾਂ ਦੀ ਮਹੱਤਤਾ ਦੇ ਬਾਰੇ ਸਮਝਾਇਆ ਹੈ ਕਿ ਸਾਡੇ ਵਾਸਤੇ, ਅਸੀਂ ਸਿੱਖ ਹਾਂ, ਸਾਡੇ ਲਈ ਕੇਸਾਂ ਦੀ ਕਿਤਨੀ ਮਹੱਤਤਾ ਹੈ। ਪਰ ਇੱਕ ਗੱਲ ਯਾਦ ਰੱਖਣ ਦੀ ਲੋੜ ਹੈ ਕਿ ਜੋ ਕੇਸ ਹਨ ਇਹ ਸਿਰਫ ਸਿੱਖਾਂ ਦੀ ਜਾਂ ਸਿੱਖੀ ਦੀ ਨਿਸ਼ਾਨੀ ਨਹੀਂ ਹਨ। ਅੱਜ ਕੱਲ੍ਹ ਜਦੋਂ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਕੇਸ ਕਤਲ ਨਾ ਕਰਾਓ ਤਾਂ ਆਮ ਤੌਰ ਤੇ ਉਹ ਕਹਿੰਦੇ ਹਨ ਕਿ ਕੇਸ ਰੱਖਣੇ ਕਿਉਂ ਜ਼ਰੂਰੀ ਹਨ। ਇਸ ਗੱਲ ਦੇ ਜਵਾਬ ਵਿੱਚ ਬੱਚਿਓ ਮੈਂ ਇਹ ਦੱਸਣਾ ਚਾਹਾਂਗੀ ਕਿ ਕੇਸ ਅਸੀਂ ਰੱਖੇ ਨਹੀਂ ਹੋਏ। ਚੀਜ਼ ਆਉਂਦੀ ਹੈ ਜਿਹੜੀ ਕਿ ਅਸੀਂ ਬਾਹਰੋਂ ਚੁੱਕ ਕੇ ਆਪਣੀ ਬਾਡੀ ਉੱਤੇ ਕੁਛ ਲਗਾਈਏ ਜਾਂ ਅਸੀਂ ਕੋਈ ਚੀਜ਼ ਆਪਣੀ ਬਾਹਰੋਂ ਲਈਏ ਤੇ ਆਪਣੇ ਕੋਲ ਰੱਖ ਲਈਏ, ਉਹ ਹੁੰਦੀ ਹੈ ਰੱਖਣੇ। ਅਸੀਂ ਕੇਸ ਆਪਣੇ ਸਿਰ ਉੱਤੇ ਨਹੀਂ ਰੱਖੇ ਹੋਏ, ਇਹ ਕੇਸ ਵਾਹਿਗੁਰੂ ਜੀ ਨੇ ਸਾਡੀ ਸਾਰੀ ਬਾਡੀ ਉੱਤੇ ਰੱਖੇ ਹੋਏ ਹਨ ਜਾਂ ਲਗਾਏ ਹੋਏ ਹਨ। ਅਸੀਂ ਜਾਣਦੇ ਹਾਂ ਕਿ ਮੈਮਲਸ ਜਾਂ ਜੁਗੈਂਸੇ ਥਨਧਾਰੀ ਜੀਵ ਜਿਨ੍ਹਾਂ ਵਿੱਚ ਮਨੁੱਖ ਸ਼ਾਮਿਲ ਹੈ ਉਸਦੇ ਸਾਰੇ ਸਰੀਰ ਦੇ ਉੱਤੇ ਕੇਸ ਹਨ। ਕਿਸੇ ਜਗ੍ਹਾ ਤੇ ਉਹ ਲੰਬੇ ਲੰਬੇ ਕੇਸ ਹਨ, ਕਿਸੇ ਜਗ੍ਹਾ ਤੇ ਉਹ ਛੋਟੇ ਛੋਟੇ ਕੇਸ ਹਨ, ਪਰ ਸਾਰੇ ਮੈਮਲਸ ਦੀ ਹੋਲ ਬਾਡੀ ਉੱਤੇ ਸਾਰੇ ਸਰੀਰ ਦੇ ਉੱਤੇ ਕੇਸਾਂ ਨਾਲ ਵਾਹਿਗੁਰੂ ਜੀ ਨੇ ਇਸਨੂੰ ਸੁੰਦਰਤਾ ਬਖਸ਼ੀ ਹੋਈ ਹੈ। ਅਸੀਂ ਇਹ ਦੇਖਦੇ ਹਾਂ ਕਿ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਉਹਦੇ ਸਰੀਰ ਦੇ ਉੱਤੇ ਪਹਿਲਾਂ ਹੀ ਕੇਸ ਹੁੰਦੇ ਹਨ, ਇਹ ਅਸੀਂ ਨਹੀਂ ਰੱਖੇ ਹੋਏ, ਇਹ ਪਰਮਾਤਮਾ ਰੱਖੇ ਨੇ। ਤੇ ਕੇਸਾਂ ਨੂੰ ਰੱਖਣ ਦੀ ਤਿਆਰੀ ਗਰਭ ਦੌਰਾਨ 7ਵੇਂ ਮਹੀਨੇ ਵਿੱਚ ਵਾਹਿਗੁਰੂ ਜੀ ਨੇ ਸ਼ੁਰੂ ਕਰ ਦਿੱਤੀ ਹੈ। 7ਵੇਂ ਮਹੀਨੇ ਵਿੱਚ ਹੀ ਬਾਡੀ ਉੱਤੇ ਕੇਸ ਬਣਨੇ ਸ਼ੁਰੂ ਹੋ ਜਾਂਦੇ ਹਨ ਅਤੇ ਫਿਰ ਇਹ ਕੇਸ ਸਾਰੀ ਜ਼ਿੰਦਗੀ ਬਣਦੇ ਰਹਿੰਦੇ ਹਨ। ਇੱਕ ਜੋ ਕੇਸ ਹੈ ਉਹਦੀ ਜਿਵੇਂ ਲਾਈਫ 6 ਮੰਥਸ ਹੈ ਤਾਂ ਉਸ ਤੋਂ ਬਾਅਦ ਉਹਦੀ ਜਗ੍ਹਾ ਦੂਜਾ ਕੇਸ ਆ ਜਾਂਦਾ ਹੈ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਸਾਡੇ ਕੇਸਾਂ ਦੀ ਗਿਣਤੀ ਉਨੀ ਦੀ ਉਨੀ ਰਹਿੰਦੀ ਹੈ ਅਤੇ ਪਰਮਾਤਮਾ ਜੀ ਸਾਰੀ ਉਮਰ ਵਾਸਤੇ ਸਾਡੇ ਕੇਸਾਂ ਨੂੰ ਰੀਪਲੇਸ ਕਰਦੇ ਰਹਿੰਦੇ ਹਨ। ਇਹ ਵੀ ਨੋਟ ਕਰਨ ਵਾਲੀ ਗੱਲ ਹੈ ਬੱਚਿਓ ਕਿ ਸਾਰੇ ਮਨੁੱਖਾਂ ਦੇ ਵਿੱਚ ਚਾਹੇ ਉਹ ਹਿੰਦੂ ਹੋਏ, ਸਿੱਖ ਹੋਏ, ਮੁਸਲਮਾਨ ਹੋਏ, ਈਸਾਈ ਹੋਏ, ਜਾਂ ਯੂਰਪ ਵਿੱਚ ਰਹਿੰਦਾ ਹੋਏ, ਜਾਂ ਏਸ਼ੀਆ ਚ ਰਹਿੰਦਾ ਹੋਏ, ਜਾਂ ਕਿਤੇ ਵੀ ਰਹਿੰਦਾ ਹੋਏ, ਕਿਸੇ ਵੀ ਜਾਤ ਦਾ ਹੋਏ, ਕਿਸੇ ਵੀ ਰੰਗ ਦਾ ਹੋਏ, ਕਿਸੇ ਵੀ ਰੂਪ ਦਾ ਹੋਏ, ਸਾਰੇ ਮਨੁੱਖਾਂ ਦੀ ਸਰੀਰਕ ਬਖਤ ਇੱਕੋ ਜਿਹੀ ਹੈ ਅਤੇ ਸਾਰੇ ਮਨੁੱਖਾਂ ਦੇ ਸਿਰ ਉੱਤੇ ਲੰਬੇ ਕੇਸ ਹਨ, ਲੰਬੇ ਕੇਸ ਨਹੀਂ ਹਨ, ਸਿਰਫ ਤੇ ਸਿਰਫ ਮਨੁੱਖ ਇਸ ਦੇ ਉੱਤੇ ਪਰਮਾਤਮਾ ਨੇ ਲੰਬੇ ਕੇਸ ਦਿੱਤੇ ਹਨ। ਤੇ ਜਿਉਂ ਜਿਉਂ ਸਮਾਂ ਬੀਤਦਾ ਹੈ ਜਿਹੜੇ ਸਾਡੇ ਯੂਜ਼ਲੈਸ ਆਰਗਨਸ ਹੁੰਦੇ ਨੇ ਉਹ ਖਤਮ ਹੁੰਦੇ ਜਾਂਦੇ ਨੇ ਤੇ ਜਿਹੜੇ ਕੰਮ ਕਰਨ ਵਾਸਤੇ ਲੋੜੀਂਦੇ ਅੰਗ ਹੁੰਦੇ ਨੇ ਉਹਨਾਂ ਦਾ ਵਿਕਾਸ ਜੋ ਵਧਦਾ ਜਾਂਦਾ ਹੈ। ਤੇ ਅਸੀਂ ਦੇਖਦੇ ਹਾਂ ਕਿ ਮਨੁੱਖਾਂ ਦੇ ਕੇਸਾਂ ਦਾ ਵਿਕਾਸ ਸਮੇਂ ਦੇ ਨਾਲ ਵਧਦਾ ਜਾ ਰਿਹਾ ਹੈ। ਇਸ ਕਰਕੇ ਸਾਨੂੰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਇਸ ਦਾ ਕੋਈ ਖਾਸ ਮਨੋਰਥ ਹੈ ਜਿਹੜਾ ਕਿ ਕੁਦਰਤ ਕੇਸ ਬਣਾਉਣ ਦੇ ਵਿੱਚ ਹਰ ਵਕਤ ਉੱਜੀ ਹੋਈ ਹੈ। ਮਨੁੱਖ ਦਾ ਇੱਕ ਦਿਨ ਵੀ ਐਸਾ ਨਹੀਂ ਹੁੰਦਾ ਕਿ ਉਹਦੇ ਸਰੀਰ ਦੇ ਵਿੱਚ ਕੇਸਾਂ ਦਾ ਵਿਕਾਸ ਨਾ ਹੋ ਰਿਹਾ ਹੋਵੇ। ਇਹ ਸਰੀਰ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਆ। ਜਿਵੇਂ ਜਿਵੇਂ ਸਿਰ ਦੇ ਕੇਸ ਲੰਬੇ ਹੁੰਦੇ ਹਨ ਉਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਮਨੁੱਖ ਦੇ ਦਿਮਾਗ ਦਾ ਜਿਹੜਾ ਸਾਈਜ਼ ਹੈ, ਆਕਾਰ ਹੈ, ਉਹ ਵੀ ਸਮੇਂ ਦੇ ਨਾਲ ਐਵੋਲੂਸ਼ਨ ਦੇ ਨਾਲ ਵੱਧ ਰਿਹਾ ਹੈ। ਦਿਮਾਗ ਦਾ ਵਿਕਾਸ ਵੀ ਹੋ ਰਿਹਾ ਹੈ,
ਸਾਈਮਲਟੇਨੀਅਸਲੀ ਸਿਰ ਦੇ ਲੰਬੇ ਕੇਸਾਂ ਦਾ ਵਿਕਾਸ ਵੀ ਹੋ ਗਿਆ ਹੈ। ਜੇ ਅਸੀਂ ਰੇਸ਼ੋ ਕੱਢੀਏ ਤਾਂ ਮਨੁੱਖ ਦੇ ਦਿਮਾਗ ਦਾ ਸਰੀਰ ਦੇ ਨਾਲ ਜੋ ਅਨੁਪਾਤ ਹੈ ਅਤੇ ਜੋ ਏਪਸ ਦਾ ਦੇਖ ਲਈਏ ਜਾਂ ਦੂਸਰੇ ਸਤਨਧਾਰੀ ਜੀਵਾਂ ਦਾ ਦੇਖ ਲਈਏ ਤਾਂ ਮਨੁੱਖ ਦਾ ਜੋ ਦਿਮਾਗ ਹੈ ਉਹ 7 ਗੁਣਾ ਵੱਡਾ ਹੈ। ਇਸ ਕਰਕੇ ਮਨੁੱਖ ਦੇ ਸਿਰ ਦੇ ਉੱਤੇ ਕੇਸ ਵੀ ਪਰਮਾਤਮਾ ਨੇ ਲੰਬੇ ਦਿੱਤੇ ਹਨ ਤਾਂ ਕਿ ਬ੍ਰੇਨ ਦੀ ਵਰਕਿੰਗ ਪ੍ਰੋਪਰ ਹੋ ਸਕੇ ਤੇ ਬ੍ਰੇਨ ਦੀ ਸੰਭਾਲ ਹੋ ਸਕੇ। ਇਹ ਹੈ ਜੋ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਬੱਚੇ ਪੁੱਛਦੇ ਨੇ ਕਿ ਕੇਸ ਕਿਉਂ ਰੱਖਣੇ ਨੇ, ਇਹ ਤਾਂ ਕੁਐਸਚਨ ਹੀ ਗਲਤ ਹੈ। ਅਸੀਂ ਕੁਐਸਚਨ ਪੁੱਛਣ ਦੇ ਹੱਕਦਾਰ ਹੀ ਨਹੀਂ ਵੀ ਅਸੀਂ ਕੇਸ ਕਿਉਂ ਰੱਖਣੇ ਨੇ। ਅਸੀਂ ਕੀ ਕਰਨਾ ਹੈ, ਪਰਮਾਤਮਾ ਦੀ ਇਸ ਦਿੱਤੀ ਹੋਈ ਦਾਤ ਦੀ ਸੰਭਾਲ ਕਰਨੀ ਹੈ। ਅਸੀਂ ਕੇਸਾਂ ਦੀ ਸੰਭਾਲ ਕਰਨੀ ਹੈ, ਅਸੀਂ ਕੇਸ ਰੱਖਣ ਜੋਗੇ ਹੈ ਹੀ ਨਹੀਂ। ਅਸੀਂ ਕਿੱਥੋਂ ਪੈਦਾ ਕਰ ਸਕਦੇ ਹਾਂ ਕੇਸ? ਜੇ ਅਸੀਂ ਚਾਹੀਏ ਕਿ ਆਪਣੀ ਬਾਂਹ ਦੇ ਕੇਸ ਜਾਂ ਆਪਣੀ ਲੱਤ ਦੇ ਕੇਸ ਅਸੀਂ ਲੰਬੇ ਕਰਕੇ ਕਰ ਸਕਾਂਗੇ? ਕਦੇ ਵੀ ਨਹੀਂ। ਜੇ ਅਸੀਂ ਚਾਹੀਏ ਸਾਡੇ ਸਿਰ ਉੱਤੇ ਹੋਰ ਵਾਲ ਲੰਬੇ ਨਾ ਹੋਣ, ਇਹ ਵੀ ਨਹੀਂ ਹੋ ਸਕਦਾ। ਜਿਹੜੇ ਵੀ ਕੇਸ ਕਟਾਉਂਦੇ ਨੇ ਇੱਕ ਦਿਨ ਕਟਾਉਂਦੇ ਨੇ, ਦੂਜੇ ਦਿਨ ਫਿਰ ਆਏ ਹੁੰਦੇ ਨੇ। ਇਹ ਤਾਂ ਸਾਡੇ ਵੱਸ ਵਿੱਚ ਹੈ ਹੀ ਨਹੀਂ ਕਿ ਅਸੀਂ ਕੇਸ ਰੱਖਣੇ ਨੇ ਕਿ ਨਹੀਂ ਰੱਖਣੇ। ਇਹ ਤਾਂ ਕੇਸ ਸਰੀਰ ਦਾ ਅੰਗ ਹੈ ਤੇ ਹੈਗੇ ਹੀ ਹੈਗੇ ਨੇ। ਵਾਹਿਗੁਰੂ ਜੀ ਨੇ ਇੱਕ ਵਾਰ ਰੱਖ ਦਿੱਤੇ ਸੋ ਰੱਖ ਦਿੱਤੇ, ਅਸੀਂ ਕੌਣ ਹੁੰਦੇ ਆ ਰੱਖਣ ਵਾਲੇ? ਇਸ ਲਈ ਇਹ ਤਾਂ ਕੁਐਸਚਨ ਮੁੱਢੋਂ ਹੀ ਗਲਤ ਹੈ ਕਿ ਅਸੀਂ ਕੇਸ ਰੱਖਣੇ ਨੇ ਕਿ ਨਹੀਂ ਰੱਖਣੇ। ਕੇਸ ਰੱਖਣ ਦੀ ਲੋੜ ਕੀ ਹੈ? ਲੋੜ ਪਰਮਾਤਮਾ ਨੂੰ ਸਮਝੀ ਤਾਂ ਲੰਬੇ ਕੇਸ ਬਣਾ ਦਿੱਤੇ। ਇਹ ਕੁਐਸਚਨ ਹੀ ਅਰਾਈਵ ਨਹੀਂ ਹੁੰਦਾ, ਨਾ ਹੀ ਸਾਨੂੰ ਇਹ ਕੁਐਸਚਨ ਕਦੇ ਪੁੱਛਣ ਦਾ ਹੱਕ ਹੈ। ਪਰ ਅਸੀਂ ਫਿਰ ਪੁੱਛਦੇ ਹਾਂ, ਇਸ ਕੇਸ ਨੂੰ ਐਕਸਪਲੇਨ ਕਰਨ ਦੀ ਮੈਨੂੰ ਲੋੜ ਪਈ ਹੈ। ਅਦਰਵਾਈਜ਼ ਤਾਂ ਸਾਨੂੰ ਪਤਾ ਹੈ ਕਿ ਜੇ ਪਰਮਾਤਮਾ ਨੇ ਸਾਡੀ ਬਾਂਹ ਬਣਾਈ ਹੈ ਤੇ ਅਸੀਂ ਕਦੇ ਪੁੱਛਦੇ ਹਾਂ ਅਸੀਂ ਬਾਂਹ ਰੱਖਣੀ ਹੈ ਕਿ ਨਹੀਂ ਰੱਖਣੀ? ਬਾਂਹ ਨੂੰ ਕੱਟ ਦਈਏ? ਕਦੇ ਨਹੀਂ ਪੁੱਛਦੇ। ਤੇ ਫਿਰ ਕੇਸਾਂ ਨੂੰ ਕਿਉਂ ਪੁੱਛਦੇ ਹਾਂ? ਠੀਕ ਹੈ ਨਾ, ਅਸੀਂ ਕੇਸਾਂ ਨੂੰ ਅਸੀਂ ਆਪ ਰੱਖਿਆ ਹੀ ਨਹੀਂ। ਜੇ ਕੁਐਸਚਨ ਪੁੱਛਣ ਦਾ ਕੋਈ ਸਾਨੂੰ ਹੱਕ ਹੀ ਨਹੀਂ ਹੈ ਤੇ ਇਹਦੇ ਮਾਇੰਡ ਕੋਈ ਬੇਸ ਹੀ ਨਹੀਂ ਹੈ ਕਿ ਆਹ ਕੁਐਸਚਨ ਕਿ ਅਸੀਂ ਕੇਸ ਰੱਖਣੇ ਨੇ ਕਿ ਨਹੀਂ ਰੱਖਣੇ। ਹੁਣ ਦੂਜੀ ਗੱਲ ਇਹ ਹੈ ਕਿ ਆਪਾਂ ਦੇਖੀਏ ਕਿ ਕੇਸ ਇੱਕ ਤਾਂ ਸਾਡੇ ਫੰਕਸ਼ਨ ਵਾਸਤੇ ਜ਼ਰੂਰੀ ਨੇ, ਸਾਡੀ ਇਹ ਸਾਨੂੰ ਸੁੰਦਰਤਾ ਪ੍ਰਦਾਨ ਕਰਦੇ। ਦੂਜਾ ਜਿਹੜਾ ਇਸ ਦਾ ਸਭ ਤੋਂ ਵੱਡਾ ਸਾਨੂੰ ਫਾਇਦਾ ਇਹ ਕਿ ਮਨੁੱਖ ਸਰੀਰ ਦੀ ਜੋ ਸੁੰਦਰਤਾ ਹੈ ਨਾ ਉਹ ਕੇਸਾਂ ਕਰ ਰਹੇ। ਕਦੇ ਤੁਸੀਂ ਦੇਖੋ ਹਿੰਦੂਆਂ ਦੇ ਵਿੱਚ ਡੈਥ ਹੋ ਜਾਂਦੀ ਹੈ, ਉਹ ਆਪਣੀ ਗੰਜ ਕਰਵਾ ਲੈਂਦੇ ਨੇ, ਤਾਂ ਕਿਹੋ ਜਿਹਾ ਲੱਗਦਾ? ਬੱਚੇ ਜਿਹੜੇ ਨੇ ਉਹਨਾਂ ਦੀ ਉਹ ਮੁੰਡਨ ਕਰਦੇ ਆ ਜਦੋਂ, ਤੇ ਉਹਨਾਂ ਦੀ ਸ਼ਕਲ ਕਿਹੋ ਜਿਹੀ ਲੱਗਦੀ ਹੈ? ਕਦੇ ਕੁੱਤੇ ਦੀ ਜਾਤ ਉਤਾਰ ਦਈਏ ਤੇ ਦੇਖੋ ਕਿੰਨਾ ਭੱਦਾ ਲੱਗਦਾ। ਤੇ ਜੇ ਅਸੀਂ ਆਪਣੇ ਕੇਸ ਉਤਾਰਦੇ ਹਾਂ ਤਾਂ ਤੁਸੀਂ ਆਪੇ ਅੰਦਾਜ਼ਾ ਲਗਾ ਲਓ, ਅਸੀਂ ਤਾਂ ਸਮਝਦੇ ਹਾਂ ਅਸੀਂ ਬੜੇ ਸਮਾਰਟ ਬਣਦੇ ਹਾਂ, ਪਰ ਅਸਲ ਵਿੱਚ ਅਸੀਂ ਸਮਾਰਟ ਨਹੀਂ ਬਣੇ ਹੁੰਦੇ, ਅਸੀਂ ਭੱਦੇ ਬਣਦੇ ਹਾਂ। ਸੁੰਦਰਤਾ ਦੀ ਨਿਸ਼ਾਨੀ ਕੇਸਾਂ ਨੂੰ ਸ਼ੁਰੂ ਤੋਂ ਹੀ ਸਮਝਿਆ ਗਿਆ ਹੈ, ਇਤਿਹਾਸ ਵੀ ਤੇ ਮਿਥਿਹਾਸ ਵਿੱਚ ਵੀ। ਸਿਰਫ ਭਾਰਤ ਦਾ ਇਤਿਹਾਸ ਮਿਥਿਹਾਸ ਨਹੀਂ, ਸਾਰੇ ਦੇਸ਼ਾਂ ਦੇ ਇਤਿਹਾਸ ਤੇ ਮਿਥਿਹਾਸ ਦੇ ਵਿੱਚ ਕੇਸਾਂ ਨੂੰ ਸੁੰਦਰਤਾ ਦੀ ਨਿਸ਼ਾਨੀ ਸਮਝਿਆ ਗਿਆ ਹੈ। ਇੱਕ ਨੌਰਸ ਮਿਥਿਹਾਸ ਹੋਇਆ ਜੋ ਸਕੈਂਡੀਨੇਵੀਆ ਜਰਮਨ ਤੇ ਸੈਕਸਨ ਦਾ ਸਾਂਝਾ ਮਿਥਿਹਾਸ ਹੈ। ਇੱਥੇ ਇੱਕ ਦੇਵਤੇ ਥੋਰ ਦੀ ਪਤਨੀ ਬਹੁਤ ਸੁੰਦਰ ਸੀ। ਜਦੋਂ ਸੁੰਦਰਤਾ ਦਾ ਜ਼ਿਕਰ ਆਉਂਦਾ ਸੀ ਤਾਂ ਉਹ ਕਿਹਾ ਜਾਂਦਾ ਸੀਗਾ ਕਿ ਉਸਦੇ ਕੇਸ ਬੜੇ ਹੀ ਲੰਬੇ ਅਤੇ ਸੋਹਣੇ ਸਨ, ਇਸ ਕਰਕੇ ਉਹ ਬਹੁਤ ਸੁੰਦਰ ਸੀ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜੋ ਕੇਸ ਨੇ ਉਹ ਸੁੰਦਰਤਾ ਦੀ ਨਿਸ਼ਾਨੀ ਨੇ, ਤੇ ਪਰਮਾਤਮਾ ਨੇ ਸਾਨੂੰ ਸਾਰੀ ਕਾਇਨਾਤ ਵਿੱਚ ਸਭ ਤੋਂ ਸੁੰਦਰ ਬਣਾਇਆ ਹੈ। ਅਸਲ ਵਿੱਚ ਪਰਮਾਤਮਾ ਆਪ ਕੇਸ ਵਾਲਾ ਹੈ, ਉਹਨੇ ਸਾਨੂੰ ਆਪਣਾ ਸਰੂਪ ਦਿੱਤਾ ਹੈ। ਮਨੁੱਖ ਨੂੰ ਪਰਮਾਤਮਾ ਨੇ ਆਪਣਾ ਹੀ ਸਰੂਪ ਦਿੱਤਾ ਹੈ, ਇਸ ਕਰਕੇ ਉਸਨੇ ਮਨੁੱਖ ਦੇ ਸਿਰ ਉੱਤੇ ਲੰਬੇ ਕੇਸ ਦੀ ਔਲਖ ਦਾ ਸੁਣਨ ਦਾ ਸਰਦਾਰ ਮਨੁੱਖ ਹੈ, ਤੇ ਮਨੁੱਖ ਦੇ ਸਿਰ ਉੱਤੇ ਹੀ ਕੇਸਾਂ ਰੂਪੀ ਤਾਜ ਹੈ। ਜੋ ਸਰਦਾਰ ਹੁੰਦਾ ਹੈ, ਰਾਜਾ ਹੁੰਦਾ ਹੈ, ਉਹਦੇ ਸਿਰ ਉੱਤੇ ਤਾਜ ਹੁੰਦਾ ਹੈ, ਤੇ ਪਰਮਾਤਮਾ ਨੇ ਕੇਸਾਂ ਰੂਪੀ ਤਾਜ ਜੋ ਹੈ ਇਹ ਦੇ ਕੇ ਮਨੁੱਖ ਨੂੰ ਇਸ ਦੁਨੀਆਂ ਦੇ ਵਿੱਚ ਭੇਜਿਆ ਹੈ। ਹੁਣ ਇਸ ਤੋਂ ਬਾਅਦ ਆਉਂਦਾ ਹੈ ਕਿ ਜਿਹੜੇ ਸਿਰ ਦੇ ਕੇਸ ਨੇ, ਆਪਣੇ ਸਿਰ ਦੇ ਵੀ ਕੇਸ ਨੇ, ਦਾੜੀ ਦੇ ਕੇਸ ਨੇ, ਸਰੀਰ ਦੇ ਕੇਸ ਨੇ, ਹੁਣ ਸਿਰ ਹਰ ਇੱਕ ਜਗ੍ਹਾ ਉੱਤੇ ਜਿਹੜੇ ਜਿਹੜੇ ਕੇਸ ਦਿੱਤੇ ਨੇ ਉਹਨਾਂ ਦੀ ਖਾਸ ਮਹੱਤਤਾ ਹੈ। ਸਿਰ ਦੇ ਕੇਸ ਜਿਹੜੇ ਨੇ ਉਹ ਸਾਡੀ ਅਧਿਆਤਮਿਕਤਾ ਦਾ ਸਰੋਤ ਹਨ, ਤੇ ਇਹ ਸਾਨੂੰ ਜੀ ਦਾਨ ਦਿੰਦੇ ਨੇ, ਭਗਤੀ ਦਿੰਦੇ ਨੇ, ਪਰ ਉਪਕਾਰ ਕਰਨ ਦਾ ਸਾਡੇ ਮਨ ਦੇ ਵਿੱਚ ਚਾਹ ਪੈਦਾ ਕਰਦੇ ਨੇ। ਅਸਲ ਵਿੱਚ ਤਾਂ ਇਹ ਰੂਹਾਨੀਅਤ ਦਾ ਮੂਲ ਵੀ ਕੇਸ ਹਨ, ਸਾਡਾ ਦਰਸ਼ਨ ਦੁਆਰ ਖੋਲਦੇ ਹਨ। ਜਿਹਨਾਂ ਨੂੰ ਅਧਿਆਤਮਿਕਤਾ ਦਾ ਕੋਈ ਐਕਸਪੀਰੀਅੰਸ ਹੈ, ਤਜਰਬਾ ਹੈ, ਉਹਨਾਂ ਨੂੰ ਇਹ ਪਤਾ ਹੈ ਕਿ ਜੋ ਦਸਮ ਦੁਆਰ ਹੈ ਸਾਡੇ ਸੀਸ ਦੇ ਵਿੱਚ ਹੈ, ਕੇਸ ਵੀ ਸੀਸ ਉੱਤੇ ਹੀ ਹਨ, ਤੇ ਜਦੋਂ ਸੀਸ ਦੇ ਉੱਤੇ ਕੇਸਾਂ ਨੂੰ ਜੂੜੇ ਦੇ ਰੂਪ ਦੇ ਵਿੱਚ ਸੰਭਾਲਦੇ ਹਾਂ ਤਾਂ ਇਹ ਜੂੜਾ ਜੋ ਹੈ ਦਸਮ ਦੁਆਰ ਦੇ ਉੱਤੇ ਹੁੰਦਾ ਹੈ, ਤੇ ਸਾਡੀ ਹੈਲਪ ਕਰਦਾ ਹੈ ਕਿ ਇਹ ਸਾਨੂੰ ਪਰਮਾਤਮਾ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰਦਾ ਹੈ।
ਤੇ ਇਹ ਸਾਡਾ ਦਸਮ ਦੁਆਰ ਖੋਲਦਾ ਹੈ। ਫਿਰ ਜਿਨ੍ਹਾਂ ਨੂੰ ਇਸ ਚੀਜ਼ ਦਾ ਤਜਰਬਾ ਹੁੰਦਾ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਦਸਮ ਦੁਆਰ ਜਦੋਂ ਖੁੱਲ ਜਾਂਦਾ ਹੈ ਤਾਂ ਉਹਨਾਂ ਦੀ ਕਿਹੜੀ ਅਵਸਥਾ ਹੁੰਦੀ ਹੈ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਵੀ ਕਿਹਾ ਹੈ ਕਿ ਸਾਬਤ ਸੂਰਤ ਮਨੁੱਖ ਇਰਾਦੇ ਦਾ ਪੱਕਾ ਅਤੇ ਦਲੇਰ ਹੁੰਦਾ, ਉਦਾਰ ਚਿੱਤ ਹੁੰਦਾ, ਉਹ ਦੂਰ ਦ੍ਰਿਸ਼ਟੀ ਦਾ ਮਾਲਕ ਹੁੰਦਾ ਤੇ ਉਸਦੀ ਸ਼ਖਸੀਅਤ ਸੱਚੀ ਉੱਚੀ ਹੁੰਦੀ ਹੈ। ਜਿਹੜਾ ਸਿਰ ਉੱਤੇ ਜੁੜਾ ਕਰਦੇ ਹਾਂ ਉਸਦਾ ਨਾਮ ਰੱਖਿਆ ਰਿਸ਼ੀ ਨੋਟ, ਮਤਲਬ ਕਿਹੜੇ ਸਾਡੇ ਪੁਰਾਤਨ ਰਿਸ਼ੀ ਸਨ ਉਹ ਸਿਰ ਦੇ ਉੱਤੇ ਜੁੜਾ ਕਰਕੇ ਰੱਖਦੇ ਸਨ ਹਮੇਸ਼ਾ, ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਕਿ ਅਧਿਆਤਮਿਕਤਾ ਸਾਨੂੰ ਕੇਸਾਂ ਦੇ ਜੂੜੇ ਵਿੱਚੋਂ ਹੀ ਪ੍ਰਾਪਤ ਹੋ ਸਕਦੀ ਹੈ, ਤੇ ਇਸ ਲਈ ਇਸ ਨੂੰ ਰਿਸ਼ੀ ਜੂੜਾ ਵੀ ਕਿਹਾ ਗਿਆ ਹੈ। ਕੇਸ ਜੇ ਨਹੀਂ ਹੋਣਗੇ ਤਾਂ ਸਮਝੋ ਮਨੁੱਖ ਜਿਹੜਾ ਹੈ ਉਹ ਸੰਪੂਰਨ ਨਹੀਂ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ। ਇਹ 12 ਸਲਾਈਡ ਆ ਗਈ ਹੈ ਕਿ ਯੋਜਨਾਬੱਧ ਵਿਕਾਸ ਵਿੱਚ ਬੇਲੋੜੇ ਅੰਗ ਖਤਮ ਹੋ ਜਾਂਦੇ ਨੇ ਤੇ ਕੇਸਾਂ ਨੂੰ ਖਤਮ ਨਹੀਂ ਹੋਣ ਦਿੱਤਾ, ਕਿਉਂਕਿ ਕੇਸ ਸਾਡੇ ਲਈ ਬੜੇ ਮਹੱਤਵਪੂਰਨ ਅੰਗ ਹਨ। ਹੁਣ ਸਿਰ ਦੇ ਕੇਸਾਂ ਤੋਂ ਬਾਅਦ ਆਪਾਂ ਦਾੜੀ ਕਿਉਂ ਕੀਤੀ ਹੈ ਰੱਬ ਨੇ, ਮੂੰਹ ਤੇ ਕਿਉਂ ਇੰਨੇ ਕੇਸ ਬਣਾ ਦਿੱਤੇ ਨੇ, ਆਦਮੀਆਂ ਦੇ ਮੂੰਹ ਤੇ ਇੰਨੇ ਕੇਸ ਨੇ ਜਿਹੜੇ ਨੇ ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਆਉਂਦੇ ਨੇ ਤੇ ਜਦੋਂ ਬੱਚਿਆਂ ਨੂੰ ਸਮਝਾਉਣਾ ਹੁੰਦਾ ਹੈ ਤਾਂ ਬੜਾ ਮੁਸ਼ਕਿਲ ਹੁੰਦਾ ਹੈ। ਪਰ ਇਹ ਹੈ ਕਿ ਦਾੜੀ ਦੇ ਕੇਸ ਪਰਮਾਤਮਾ ਦਾ ਹੀ ਹੁਕਮ ਹੈ, ਆਪਣੇ ਮਰਦਾਨਗੀ ਦੇਣ ਵਾਸਤੇ ਮਰਦਾਂ ਨੂੰ ਦਾੜੀ ਦੇ ਕੇਸ ਦਿੱਤੇ ਹਨ। ਜੋ ਦਾੜੀ ਹੈ ਇਹ ਮਰਦਾਨਗੀ ਦੀ ਨਿਸ਼ਾਨੀ ਹੈ, ਇਮਾਨਦਾਰੀ ਦੀ, ਮਿਹਨਤ ਦੀ, ਤਾਕਤ ਦੀ, ਬਹਾਦਰੀ ਦਾ ਬਾਹਰੀ ਪ੍ਰਗਟਾ ਹੈ। ਸਿੱਖ ਧਰਮ, ਇਸਲਾਮ ਤੇ ਪਾਰਸੀ ਸਾਰੇ ਇਹੋ ਜਿਹੇ ਧਰਮਾਂ ਦੇ ਵਿੱਚ ਉਹਨਾਂ ਦੇ ਜਿਹੜੇ ਗੁਰੂ ਹੋਏ ਨੇ ਉਹਨਾਂ ਨੇ ਦਾੜੀ ਨਾ ਕੱਟਣ ਦੀ ਹਦਾਇਤ, ਗੁਰੂ ਆਪ ਸਨ ਉਹਨਾਂ ਨੇ ਵੀ ਦਾੜੀ ਅਤੇ ਸੀਸ ਹੋਈ ਸੀ। ਈਸਾ ਮਸੀਹ ਦੀ ਸਹਿਤ ਤੁਹਾਨੂੰ ਪਤਾ ਹੀ ਹੈ ਕਿ ਪ੍ਰਿੰਸੀਪਲ ਗੰਗਾ ਸਿੰਘ ਜਦੋਂ ਗਏ ਸਨ ਯੂਰਪ ਵਿੱਚ ਤਾਂ ਉਹਨਾਂ ਨੇ ਆਪਣੀ ਇੱਕ ਉਹਨਾਂ ਦੀ ਫਰੈਂਡ ਬਣ ਗਈ ਸੀ, ਉੱਥੋਂ ਦੀ ਕੋਈ ਇੰਗਲੈਂਡ ਦੀ ਅੰਗਰੇਜ਼ ਲੇਡੀ ਜੋ ਹੈ ਉਹ ਉਹਨਾਂ ਦੀ ਫਰੈਂਡ ਬਣ ਗਈ ਸੀ। ਉਹਨਾਂ ਨੇ ਉਹਨੂੰ ਖੁਸ਼ ਕਰਨ ਵਾਸਤੇ ਆਪਣੇ ਧਰਮ ਤੋਂ ਡੋਲ ਗਏ ਤੇ ਉਹਨਾਂ ਨੇ ਆਪਣੇ ਕੇਸ ਕਟਾ ਦਿੱਤੇ, ਦਾੜੀ ਕਟਾ ਦਿੱਤੀ। ਪਰ ਜਦੋਂ ਉਸ ਲੜਕੀ ਨੇ ਉਹਨਾਂ ਨੂੰ ਦੇਖਿਆ ਤਾਂ ਉਹਨੇ ਕਿਹਾ ਕਿ ਮੈਂ ਤੇਰੇ ਨਾਲ ਮੈਨੂੰ ਕੋਈ ਲਗਾਵ ਨਹੀਂ। ਉਹਨੇ ਕਿਹਾ ਕੀ ਗੱਲ ਹੋ ਗਈ, ਮੇਰੇ ਨਾਲ ਹੁਣ ਕਿਉਂ ਨਹੀਂ ਲਗਾ? ਤਾਂ ਉਹਨੇ ਕਿਹਾ ਕਿ ਜਦੋਂ ਮੈਂ ਤੇਰੇ ਨਾਲ ਪਿਆਰ ਕੀਤਾ ਸੀ ਤਾਂ ਉਦੋਂ ਮੈਂ ਇਸ ਲਈ ਕੀਤਾ ਸੀ ਕਿ ਤੇਰੀ ਦਾੜੀ ਤੇਰੇ ਕੇਸਾਂ ਵਿੱਚੋਂ ਮੈਨੂੰ ਈਸਾ ਮਸੀਹ ਦੇ ਦਰਸ਼ਨ ਹੁੰਦੇ ਸਨ, ਨਿਸ਼ਾਨੀ ਜੋ ਹੈ ਉਹ ਤੂੰ ਕਟਾ ਦਿੱਤੀ ਹੈ, ਇਸ ਲਈ ਹੁਣ ਤੇਰਾ ਤੇ ਮੇਰਾ ਕੋਈ ਵਾਸਤਾ ਨਹੀਂ। ਤੇ ਉਸੇ ਵੇਲੇ ਫਿਰ ਪ੍ਰਿੰਸੀਪਲ ਗੰਗਾ ਸਿੰਘ ਦਾ ਨੂੰ ਹੋਸ਼ ਆ ਗਈ ਕਿ ਮੈਂ ਆਪਣੀ ਕਿੰਨੀ ਵੱਡੀ ਗਲਤੀ ਕੀਤੀ ਹੈ, ਧਰਮ ਤੋਂ ਵੀ ਗਿਆ ਹਾਂ ਅਤੇ ਮੈਂ ਆਪਣੇ ਪਿਆਰ ਨੂੰ ਵੀ ਨਹੀਂ ਪਾਇਆ। ਇੱਥੋਂ ਪਤਾ ਲੱਗਦਾ ਹੈ ਕਿ ਸਾਰੇ ਧਰਮਾਂ ਚ, ਸਿਰਫ ਸਿੱਖ ਧਰਮਾਂ ਵਿੱਚ ਨਹੀਂ, ਬਾਕੀ ਸਾਰੇ ਧਰਮਾਂ ਵਿੱਚ ਵੀ ਦਾੜੀ ਨੂੰ ਮਰਦਾਨਗੀ ਅਤੇ ਅਧਿਆਤਮਿਕਤਾ ਦੀ ਨਿਸ਼ਾਨੀ ਗਿਣਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਸੇਂਟ ਆਗਸਟਿਨ ਹੋਇਆ ਹੈ, ਉਸਨੇ ਵੀ ਕਿਹਾ ਭਾਰਤੀ ਦੀ ਨਿਸ਼ਾਨੀ ਹੈ, ਉਸਨੇ ਫਿਰ ਦਾੜੀ ਕਟਾਈ ਨਹੀਂ। ਲੀਓ ਟਾਲਸਟਾਏ ਜੋ ਕਿ ਨਿਊਕਲੀਅਰ ਫਿਜ਼ਿਕਸ ਦਾ ਇੱਕ ਸਾਇੰਟਿਸਟ ਸੀਗਾ, ਰਸ਼ੀਆ ਵਿੱਚ ਹੁੰਦਾ ਸੀ, ਉਹਨੇ ਵੀ ਆਪਣੀ ਸਾਇੰਸ ਦੇ ਹਿਸਾਬ ਨਾਲ ਉਹਨੂੰ ਇਹ ਪਤਾ ਲੱਗਿਆ ਕਿ ਦਾੜੀ ਦਾ ਬਹੁਤ ਮਹੱਤਵਪੂਰਨ ਹੈ ਮਰਦਾਨਗੀ ਕਾਇਮ ਰੱਖਣ ਦੇ ਵਿੱਚ। ਜਿਨ੍ਹਾਂ ਦੀ ਦਾੜੀ ਹੁੰਦੀ ਹੈ ਉਹ ਜ਼ਿਆਦਾ ਵਿਜ਼ਾਈਲ ਮੈਨ ਹੁੰਦੇ ਹਨ, ਅਤੇ ਉਹਨੂੰ ਇਸ ਚੀਜ਼ ਦਾ ਪਤਾ ਸੀ, ਉਹਨੂੰ ਇਸ ਚੀਜ਼ ਦਾ ਮਹੱਤਵ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਉਸਨੇ ਦਾੜੀ ਨੂੰ ਸ਼ੇਵ ਕਰਨਾ ਬੰਦ ਕਰ ਦਿੱਤਾ। ਇਸੇ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜੋ ਆਪਣੇ ਸੀਗੇ ਰਵਿੰਦਰ ਨਾਥ ਟੈਗੋਰ, ਜਦੋਂ ਉਹਨਾਂ ਨੂੰ ਦਾੜੀ ਦੀ ਅਧਿਆਤਮਕ ਇੰਪੋਰਟੈਂਸ ਪਤਾ ਲੱਗੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਉਸ ਤਰ੍ਹਾਂ ਸੁੱਟ ਦਿੱਤਾ। ਉਸ ਤੋਂ ਬਾਅਦ ਕਦੇ ਵੀ ਉਹਨਾਂ ਨੇ ਆਪਣਾ ਦਾੜੀ ਕੇਸ ਕਤਲ ਨਹੀਂ ਕੀਤੇ। ਇਸੇ ਤਰ੍ਹਾਂ ਇੱਕ ਬਰਨਰ ਸ਼ਾਹ ਹੋਇਆ, ਉਹਦਾ ਬੱਚਾ, ਉਹਨੂੰ ਟੀਚਰ ਨੇ ਸਕੂਲ ਚ ਦੱਸਿਆ ਕਿ ਦਾੜੀ ਦੇ ਕੇਸਾਂ, ਸਿਰ ਦੇ ਕੇਸਾਂ ਦੇ ਵਿੱਚ ਮਰਦਾਨਗੀ ਹੈ, ਅਧਿਆਤਮਿਕਤਾ ਹੈ, ਸ਼ਕਤੀ ਹੈ। ਤਾਂ ਜਦੋਂ ਉਹ ਘਰ ਆਇਆ ਤੇ ਉਹਨੇ ਆਪਣੇ ਪਾਪਾ ਨੂੰ ਦੇਖਿਆ ਕਿ ਉਹ ਦਾੜੀ ਸ਼ੇਵ ਕਰ ਰਹੇ ਸਨ, ਤਾਂ ਉਹਨੇ ਕਿਹਾ, ਪਾਪਾ ਕੀ ਤੁਸੀਂ ਮਹਾਨ ਨਹੀਂ ਬਣਨਾ ਚਾਹੁੰਦੇ? ਤੁਸੀਂ ਆਪਣੀ ਦਾੜੀ ਕੱਟੀ ਜਾਂਦੇ ਹੋ, ਦਾੜੀ ਸ਼ੇਵ ਕਰੀ ਜਾਂਦੇ ਹੋ। ਉਹਨੂੰ ਬੜੀ ਸ਼ਰਮ ਆਈ ਕਿਉਂਕਿ ਅੰਦਰੋਂ ਤਾਂ ਉਹਨੂੰ ਵੀ ਪਤਾ ਸੀ ਕਿ ਦਾੜੀ ਦੀ ਮਹੱਤਤਾ ਹੈਗੀ ਹੈ, ਪਰ ਫੈਸ਼ਨ ਪਿੱਛੇ ਲੱਗ ਕੇ, ਰਿਵਾਜ ਪਿੱਛੇ ਲੱਗ ਕੇ ਉਹ ਦਾੜੀ ਨੂੰ ਸ਼ੇਵ ਕਰ ਰਿਹਾ ਸੀ। ਉਹਨੂੰ ਬੜੀ ਸ਼ਰਮ ਆਈ ਤੇ ਉਸਨੇ ਆਪਣੇ ਸਾਰੇ ਉਸਤੇ ਵਗੈਰਾ ਸਭ ਸੁੱਟ ਦਿੱਤੇ। ਉਸ ਤੋਂ ਬਾਅਦ ਉਸਨੇ ਦਾੜੀ ਕਦੇ ਨਹੀਂ ਕਟਾਈ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਬੜਾ ਮਹਾਨ ਫਿਲੋਸਫਰ ਬਣਿਆ। ਹੁਣ ਇਹ ਕਿਹਾ ਕਿ ਦਾੜੀ ਪ੍ਰਕਾਸ਼ ਹੋਣੀ ਚਾਹੀਦੀ ਹੈ ਕਿ ਬਣਨੀ ਚਾਹੀਦੀ ਹੈ, ਭਾਵੇਂ ਦੋਨੋਂ ਤਰ੍ਹਾਂ ਹੀ ਠੀਕ ਹੈ, ਲੇਕਿਨ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਦਾੜੀ ਦੇ ਵਾਲ ਨੇ ਦਿਮਾਗ ਅਤੇ ਮਨ ਦੇ ਵਿਚਕਾਰ ਇੱਕ ਪੁੱਲ ਦਾ ਕੰਮ ਕਰਦੇ ਨੇ। ਜਿਹੜੇ ਦਿਮਾਗ ਦੇ ਵਿੱਚੋਂ ਵੇਵਸ ਨੇ ਸਾਡੇ ਮਨ ਦੇ ਵਿੱਚ ਆਉਂਦੀਆਂ ਨੇ ਉਹ ਦਾੜੀ ਦੇ ਕੇਸਾਂ ਦੇ ਥਰੂ ਆਉਂਦੀਆਂ ਨੇ। ਜੇ ਅਸੀਂ ਉਹਨਾਂ ਨੂੰ ਬੰਨ ਦਿਆਂਗੇ ਤਾਂ ਇਸ
वेग दे विच विघन पाएगा। इसलिए जदों दाढ़ी खुली छड़ी जाती है तो विचारां दे वेग विच विघन नहीं पैंदा, बंदा अपने असूलों तो जल्दी डोलदा नहीं। इस जड़े ने एक बड़ा वड्डा काम कर दिया। सारे जानते हैं कि जिन्हिया मार्शल कॉम्स ने जंग जू कॉमा ने वह सारिया केसा सहत होंगे सन। साइंस ने उन्हें प्रूव किया है कि केस जो हैं सानू संभावी आने वाले संकट तो पहला ही सुचेत कर देंगे है कि ये शरीर के अंदर बाहर जाया हुई जो वातावरण दिया किरणा ने ओ, मतलब सानू सुचेत कर देंगे ने कि खतरा आने वाला है ਤੇ ਤੁਸੀਂ ਸੁਚੇਤ ਹੋ ਜਾਓ। ਕਿਰਲੀਅਨ ਫੋਟੋਗ੍ਰਾਫੀ ਦੇ ਤਰੀਕੇ ਨਾਲ ਇਹਨਾਂ ਵੇਵਸ ਨੂੰ ਦੇਖਿਆ ਵੀ ਗਿਆ ਹੈ। ਇਸ ਪਾਸੇ ਖੋਜਾਂ ਹੋ ਰਹੀਆਂ ਹਨ। ਟ੍ਰਾਈਕੋਲੋਜੀ ਇੱਕ ਸਾਇੰਸ ਦਾ ਇੱਕ ਫੀਲਡ ਬਣ ਗਿਆ ਜਿਹਦੇ ਵਿੱਚ ਬਹੁਤ ਵੱਡੀ ਰਿਸਰਚ ਹੋ ਰਹੀ ਹੈ। ਸੰਸਾਰ ਦੇ ਵਿੱਚ ਕੇਸਾਂ ਸੰਬੰਧੀ ਖੋਜ ਕਰਨ ਦੇ ਵਿੱਚ ਉਤਸੁਕਤਾ ਹੁਣ ਬਣ ਗਈ ਹੈ ਤੇ ਉਹਨਾਂ ਨੇ ਇਹ ਇੱਕ ਰਿਸਰਚ ਕੀਤੀ ਹੈ ਕਿ ਇਹ ਸਾਨੂੰ ਪਹਿਲਾਂ ਹੀ ਸੁਚੇਤ ਕਰ ਦਿੰਦੇ ਹਨ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਥੋੜੀ ਜਿਹੀ ਇੱਕ ਇੰਸੀਡੈਂਟ ਇੱਕ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਵੀਤਨਾਮ ਦੇ ਵਿੱਚ ਲੜਾਈ ਹੋਈ ਤਾਂ ਉਸ ਵਕਤ ਇੱਕ ਸਾਈਕੋਲੋਜਿਸਟ ਸੀਗਾ, ਉਸਦਾ ਨਾਮ ਸੀਗਾ, ਉਹ ਮੈਡੀਕਲ ਹਸਪੀਟਲ ਵਿੱਚ ਕੰਮ ਕਰਦਾ ਸੀ, ਉਹ ਜੋਬ ਕਰਦਾ ਸੀ। ਤੇ ਉੱਥੋਂ ਕੀ ਹੁੰਦਾ ਸੀਗਾ ਕਿ ਜਿਹੜੇ ਫੱਟੜ ਹੁੰਦੇ ਸਨ ਸਾਰੇ ਜਿਹੜੇ ਸੋਲਜਰਸ ਵਗੈਰਾ ਉਹ ਉੱਥੇ ਆਉਂਦੇ ਸਨ ਤੇ ਉਹਨੂੰ ਉਹਨਾਂ ਦੇ ਵਿੱਚ ਵਿਚਰਨ ਦਾ ਬੜਾ ਮੌਕਾ ਮਿਲਦਾ ਸੀਗਾ। ਤੇ ਉਸਨੇ ਉੱਥੇ ਕੇਸਾਂ ਦੇ ਦੌਰਾਨ ਉਸ ਨੌਕਰੀ ਦੇ ਦੌਰਾਨ ਕੇਸਾਂ ਦੇ ਬਾਰੇ ਉਹਨੂੰ ਇਹੋ ਜਿਹੀ ਜਾਣਕਾਰੀ ਮਿਲੀ ਕਿ ਜਿਹਨੇ ਉਹਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਲਿਆਂਦੀ ਤੇ ਉਸਨੇ ਉਸ ਤੋਂ ਬਾਅਦ ਕੇਸ ਕਟਾਉਣੇ ਬੰਦ ਕਰ ਦਿੱਤੇ। ਉਸਦੀ ਪਤਨੀ ਨੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਪਤੀ ਦੀਆਂ ਲਿਖਤਾਂ ਨੂੰ ਪੜ੍ਹਿਆ ਤੇ ਉਸਨੇ ਅੱਗੋਂ ਲਿਖਿਆ ਕਿ ਵੀਤਨਾਮ ਦੀ ਲੜਾਈ ਦੇ ਵਕਤ ਐਕਸਪਰਟਸ ਨੂੰ ਕਿਹਾ ਗਿਆ ਕਿ ਤੁਸੀਂ ਇਹੋ ਜਿਹੇ ਸੋਲਜਰ ਲੈ ਕੇ ਆਓ ਜਿਹੜੇ ਉੱਚ ਯੋਗਤਾ ਵਾਲੇ ਹੋਣ ਤੇ ਸਰੀਰਕ ਤੌਰ ਤੇ ਤਕੜੇ ਹੋਣ, ਉਹਨਾਂ ਦੀ ਚੋਣ ਕੀਤੀ ਜਾਵੇ ਤਾਂ ਕਿ ਉਹ ਉਬੜ ਖਾਬੜ ਜਗ੍ਹਾ ਉੱਤੇ ਕੰਮ ਕਰਨ ਦੇ ਕਾਬਲ ਹੋਣ, ਖਤਰਨਾਕ ਕੰਮ ਵੀ ਕਰ ਸਕਦੇ ਹੋਣ। ਜਦੋਂ ਇਹ ਚੁਣੇ ਗਏ ਬੰਦੇ ਤਾਂ ਉਹਨਾਂ ਵਿੱਚ ਕੁਛ ਸਿੱਧਾਧਾਰੀ ਸਨ, ਕੁਛ ਨਹੀਂ ਸਨ। ਉਹਨਾਂ ਡਿਸਿਪਲਿਨ ਦਾ ਇੱਕ ਰੂਲ ਸੀ ਤੇ ਜਿੰਨੇ ਵੀ ਕੇਸਾਧਾਰੀ ਅਮੈਰੀਕਨ ਇੰਡੀਅਨਸ ਉੱਥੇ ਭਰਤੀ ਹੋਏ ਉਹਨਾਂ ਨੇ ਜਦੋਂ ਟੈਸਟ ਪਾਸ ਕਰ ਲਏ ਤੇ ਅੰਦਰ ਗਏ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੇਸਾਂ ਦਾ ਪਰਾਂ ਦਾ ਮਿਲਟਰੀ ਕੱਟ ਕਰੋ। ਕਰਨਾ ਪਿਆ ਮਜਬੂਰਨ, ਵੈਸੇ ਉਹ ਕੇਸ ਕਟਾਉਂਦੇ ਨਹੀਂ ਸੀ ਪਰ ਉਹਨਾਂ ਨੂੰ ਮਜਬੂਰਨ ਕਰਨਾ ਪਿਆ। ਜਦੋਂ ਉਹਨਾਂ ਦਾ ਮਿਲਟਰੀ ਕੱਟ ਕੀਤਾ ਗਿਆ ਤਾਂ ਇਹ ਦੇਖ ਆਇਆ ਕਿ ਜਦੋਂ ਉਹਨਾਂ ਨੇ ਟੈਸਟ ਦਿੱਤਾ ਸੀ ਤਾਂ ਬਹੁਤ ਕੈਪੇਬਲ ਸਨ, ਉਸ ਤੋਂ ਬਾਅਦ ਉਹਨਾਂ ਦੀ ਕਾਬਲੀਅਤ ਘੱਟ ਗਈ। ਉਹਨਾਂ ਨੇ ਕਾਰਨ ਪੁੱਛਿਆ ਉਹਨਾਂ ਕੋਲੋਂ, ਇਹ ਕੀ ਗੱਲ ਹੈ ਤੇ ਤੁਸੀਂ ਬਹੁਤ ਅੱਛੇ ਨੰਬਰ ਲੈ ਕੇ ਪਾਸ ਹੋਏ ਤੇ ਹੁਣ ਤੁਹਾਡੀ ਜਿਹੜੀ ਐਫੀਸ਼ੀਐਂਸੀ ਘੱਟ ਗਈ ਹੈ। ਤਾਂ ਉਹਨਾਂ ਨੇ ਕਿਹਾ ਕਿ ਸਾਡੀ ਐਫੀਸ਼ੀਐਂਸੀ ਤਾਂ ਘਟੀ ਹੈ ਕਿ ਤੁਸੀਂ ਸਾਡੇ ਕੇਸ ਜ਼ਬਰਦਸਤੀ ਸਾਡੇ ਕਟਵਾਏ ਹਨ। ਉਹਨਾਂ ਨੂੰ ਪਹਿਲਾਂ ਦਾ ਵਿਸ਼ਵਾਸ ਨਹੀਂ ਹੋਇਆ, ਫਿਰ ਉਹਨਾਂ ਨੇ ਸੋਚਿਆ ਚਲੋ ਆਪਾਂ ਐਕਸਪੈਰੀਮੈਂਟ ਕਰਕੇ ਦੇਖ ਲੈਂਦੇ ਹਾਂ। ਉਹਨਾਂ ਨੇ ਫਿਰ ਐਕਸਪੈਰੀਮੈਂਟ ਕੀਤਾ, ਹੋਰ ਭਰਤੀ ਕੀਤੇ ਫੌਜੀ ਇੰਡੀਅਨ ਜਿਹੜੇ ਕਿ ਕੇਸਾਧਾਰੀ ਸਨ, ਉਹਨਾਂ ਦੇ ਦੋ ਗਰੁੱਪ ਬਣਾ ਦਿੱਤੇ, ਇੱਕ ਦਾ ਮਿਲਟਰੀ ਕੱਟ ਕੀਤਾ ਗਿਆ, ਦੂਜਾ ਦਾ ਮਿਲਟਰੀ ਕੱਟ ਨਹੀਂ ਕੀਤਾ ਗਿਆ। ਜਿਵੇਂ ਉਹਨਾਂ ਦੇ ਕੇਸ ਸਨ ਉਸੇ ਤਰ੍ਹਾਂ ਰਹਿਣ ਦਿੱਤੇ ਗਏ। ਜਦੋਂ ਉਹਨਾਂ ਦਾ ਟੈਸਟ ਲਿਆ ਗਿਆ ਤਾਂ ਕੇਸਾਧਾਰੀ ਜਵਾਨ ਸਨ ਉਹ ਔਖੇ ਔਖੇ ਟੈਸਟਾਂ ਵਿੱਚੋਂ ਪਾਸ ਹੋ ਗਏ ਤੇ ਜਿਹਨਾਂ ਦੇ ਕੇਸ ਨਹੀਂ ਸਨ ਉਹ ਫੇਲ ਹੋ ਗਏ ਜਾਂ ਉਹਨਾਂ ਨੇ ਘੱਟ ਨੰਬਰ ਲਏ। ਫਿਰ ਉਹਨਾਂ ਨੇ ਦੁਬਾਰਾ ਕੀ ਕੀਤਾ ਕਿ ਜਿਹਨਾਂ ਦੇ ਕੇਸ ਸੀਗੇ ਤੇ ਪਾਸ ਹੋਏ ਸਨ ਉਹਨਾਂ ਦਾ ਮਿਲਟਰੀ ਕੱਟ ਕਰ ਦਿੱਤਾ। ਜਦੋਂ ਮਿਲਟਰੀ ਕੱਟ ਕੀਤਾ ਤੇ ਦੁਬਾਰਾ ਜਦੋਂ ਟੈਸਟ ਲਿਆ ਤਾਂ ਉਹਨਾਂ ਦੀ ਐਫੀਸ਼ੀਐਂਸੀ ਘੱਟ ਗਈ। ਇੱਥੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਉਹਨਾਂ ਦੀ ਜੋ ਸਰੀਰਕ ਤਾਕਤ ਦਾ ਰਾਜ਼ ਹੈ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਸਿਰ ਦੇ ਕੇਸਾਂ ਦਾੜੀ ਦੇ ਕੇਸਾਂ ਕਰਕੇ ਹੈ। ਇਸ ਕਰਕੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਅਲਾਉ ਕਰ ਦਿੱਤਾ ਕਿ ਤੁਸੀਂ ਕੇਸ ਰੱਖ ਸਕਦੇ ਹੋ। ਫਿਰ ਉਹਨਾਂ ਨੇ ਇਹ ਵੀ ਇੱਕ ਐਕਸਪੈਰੀਮੈਂਟ ਕੀਤਾ ਕਿ ਇੱਕ ਜੰਗਲ ਦੇ ਵਿੱਚ ਜੋ ਕੇਸਾਧਾਰੀ ਇੰਡੀਅਨ ਅਮੈਰੀਕਨ ਸਨ ਜਿਹਨਾਂ ਨੂੰ ਅਸੀਂ ਅਮਰੀਕਨ ਭਾਰਤੀ ਕਹਿੰਦੇ ਹਾਂ, ਉਹਨਾਂ ਨੂੰ ਉੱਥੇ ਉਹਨਾਂ ਨੇ ਇੱਕ ਜੰਗਲ ਵਿੱਚ ਭੇਜਿਆ। ਉਹਨਾਂ ਵਿੱਚੋਂ ਇੱਕ ਗਰੁੱਪ ਦੇ ਕੇਸ ਸਨ, ਦੂਜਿਆਂ ਦੇ ਕੇਸ ਨਹੀਂ ਸਨ। ਅਤੇ ਦੂਰ ਤੋਂ ਉਹਨਾਂ ਨੇ ਇੱਕ ਮੂਵਮੈਂਟ ਕੀਤੀ, ਜਿਸ ਤਰ੍ਹਾਂ ਕਿ ਕੋਈ ਸ਼ੇਰ ਭੱਜਿਆ ਆਉਂਦਾ ਜਾਂ ਕੋਈ ਦੁਸ਼ਮਣ ਭੱਜਿਆ ਆਉਂਦਾ ਤੁਹਾਡੇ ਵੱਲ, ਤਾਂ ਉਹਨਾਂ ਨੇ ਇਹ ਨੋਟ ਕੀਤਾ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਕੇਸ ਸਨ ਉਹਨਾਂ ਨੂੰ ਦੁਸ਼ਮਣ ਦੇ ਪਹੁੰਚਣ ਦਾ ਪਹਿਲਾਂ ਹੀ ਪਤਾ ਲੱਗ ਗਿਆ।
ਉਹਨਾਂ ਦੇ ਕੇਸਾਂ ਦੀ ਸਦਕਾ ਉਹਦੇ ਅੰਦਰ ਬਾਹਰ ਜਿਹੜੀਆਂ ਵਾਤਾਵਰਨ ਦੀਆਂ ਵੇਸ਼ ਸੀਗੀਆਂ ਅੰਦਰ ਬਾਹਰ ਜਾਂਦੀਆਂ ਸਨ, ਉਹਨਾਂ ਨੇ ਉਹਨਾਂ ਨੂੰ ਸੁਚੇਤ ਕਰ ਦਿੱਤਾ ਕਿ ਕੋਈ ਖਤਰਾ, ਸੰਭਾਵਿਕ ਖਤਰਾ ਹੋਣ ਲਈ ਸਾਡੇ ਉੱਤੇ ਹਮਲਾ ਕਰਨ ਲਈ ਆ ਰਿਹਾ, ਤੇ ਉਹ ਪਹਿਲਾਂ ਹੀ ਸੁਚੇਤ ਹੋ ਗਏ ਤੇ ਜਿਹਨਾਂ ਦੇ ਕੇਸ ਨਹੀਂ ਸਨ ਉਹ ਆਪਣਾ ਉੱਥੇ ਸੁੱਤੇ ਰਹੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਉਹ ਸੁਚੇਤ ਹੋ ਹੀ ਨਹੀਂ ਸਕੇ। ਇਹ ਸਾਰੇ ਜਦੋਂ ਐਕਸਪੈਰੀਮੈਂਟ ਕੀਤੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੇਸ ਜੋ ਹਨ ਸਾਡੇ ਲਈ ਮਹੱਤਵਪੂਰਨ ਹਨ ਤੇ ਸਾਨੂੰ ਆਉਣ ਵਾਲੇ ਸੰਕਟ ਤੋਂ ਇਹ ਬਚਾਉਣ ਦੇ ਸਮਰੱਥ ਹਨ, ਇਸ ਕਰਕੇ ਉਹਨਾਂ ਨੇ ਕੇਸਾਂ ਦੀ ਇਜਾਜ਼ਤ ਦੇ ਦਿੱਤੀ। ਇੱਕ ਹੋਰ ਜੋ ਬੜਾ ਮਹੱਤਵਪੂਰਨ ਪੁਆਇੰਟ ਹੈ, ਪਹਿਲਾਂ ਮੈਂ ਤੁਹਾਡੇ ਨਾਲ ਕੈਂਪ ਦੇ ਦੌਰਾਨ ਡਿਸਕਸ ਕਰ ਵੀ ਚੁੱਕੀ ਹਾਂ ਕਿ ਸਾਡੀ ਇਮਿਊਨਿਟੀ ਸਿਸਟਮ ਦੇ ਸਾਥੀ ਹਨ ਕੇਸ, ਕੇਸ ਨੂੰ ਸਪਲੀਮੈਂਟ ਕਰਦੇ ਨੇ। ਆਪਾਂ ਦੇਖਦੇ ਹਾਂ ਸਾਰੇ ਸਰੀਰ ਦੇ ਉੱਤੇ ਕੇਸ ਹਨ, ਨੱਕ ਵਿੱਚ ਕੇਸ ਹਨ, ਅੱਖਾਂ ਵਿੱਚ ਕੇਸ ਹਨ, ਕੇਸਾਂ ਦੇ ਵਿੱਚ ਬੜੀਆਂ ਧਾਤਾਂ ਹਨ ਤੇ ਹੱਡੀਆਂ ਦੀ ਸਿਹਤ, ਦੰਦਾਂ ਦੀ ਸਿਹਤ, ਇਹ ਸਾਰੀ ਜਿਹੜੀ ਇਹ ਕੇਸਾਂ ਦੇ ਨਾਲ ਰਿਲੇਟਿਡ ਹੈ। ਸਰੀਰ ਦੇ ਕੇਸ ਵਿਟਾਮਿਨ ਡੀ ਬਣਾਉਣ ਦੇ ਵਿੱਚ ਮਦਦ ਕਰਦੇ ਹਨ, ਜਿਹਦੇ ਨਾਲ ਸਾਡੀਆਂ ਹੱਡੀਆਂ ਸਟਰੋਂਗ ਹੁੰਦੀਆਂ ਨੇ, ਦੰਦ ਸਾਡੇ ਸਟਰੋਂਗ ਹੁੰਦੇ ਨੇ, ਤੇ ਆਪਾਂ ਸਾਰੇ ਜਾਣਦੇ ਹਾਂ ਕਿ ਕੇਸਾਂ ਦੇ ਵਿੱਚ ਬਹੁਤ ਸਾਰੀਆਂ ਧਾਤਾਂ ਹੁੰਦੀਆਂ ਹਨ। ਇਹ ਧਾਤਾਂ ਜੋ ਨੇ ਜਿਹੜੇ ਕੇਸ ਕਟਾ ਦਿੰਦੇ ਨੇ ਉਹਨਾਂ ਦੀਆਂ ਵੇਸਟ ਹੋ ਜਾਂਦੀਆਂ ਨੇ। ਔਰ ਇਹ ਵੀ ਦੇਖਿਆ ਗਿਆ ਹੈ ਕਿ ਇਹ ਸਾਰੀਆਂ ਧਾਤਾਂ ਜਿਹੜੇ ਨੇ ਕੇਸਾਂ ਦੀ ਟਿਪਸ ਦੇ ਉੱਤੇ ਜਾ ਕੇ ਕੰਸੈਂਟਰੇਟ ਹੋ ਜਾਂਦੀਆਂ ਨੇ, ਤੇ ਜਦੋਂ ਅਸੀਂ ਟਿਪਸ ਨੂੰ ਜਾਂ ਕੇਸਾਂ ਨੂੰ ਭਾਵੇਂ ਥੋੜੇ ਥੋੜੇ ਵੀ ਘਟਾ ਦਈਏ ਤੇ ਇਹ ਸਾਡੀਆਂ ਧਾਤਾਂ ਨਿਕਲਦੀਆਂ ਜਾਂਦੀਆਂ ਹਨ, ਤੇ ਜਦੋਂ ਸਾਡੇ ਸਰੀਰ ਦੇ ਉੱਤੇ ਕੋਈ ਬਿਮਾਰੀ ਆਉਂਦੀ ਹੈ, ਜਿਵੇਂ ਹੁਣ ਅਸੀਂ ਕਹਿੰਦੇ ਹਾਂ ਜ਼ਿੰਕ ਦੀ ਗੋਲੀ ਖਾਓ ਜੀ, ਕੈਲਸ਼ੀਅਮ ਖਾਓ, ਕਰੋਨਾ ਤੋਂ ਬਚਣਾ ਹੈ ਤਾਂ ਜ਼ਿੰਕ ਖਾਓ, ਤਾਂ ਇਹ ਜਿਹੜੀ ਜ਼ਿੰਕ ਹੈਗੀ ਹੈ ਕੇਸਾਂ ਦੇ ਵਿੱਚ ਜਾ ਕੇ ਸਟੋਰ ਹੁੰਦੀ ਹੈ, ਤੇ ਜਦੋਂ ਸਾਡੀ ਬਾਡੀ ਦੇ ਵਿੱਚ ਜ਼ਿੰਕ ਦੀ ਕਮੀ ਹੋ ਜਾਂਦੀ ਹੈ ਤੇ ਕੇਸਾਂ ਦੇ ਵਿੱਚੋਂ ਜ਼ਿੰਕ ਜਿਹੜੀ ਸਾਡੇ ਬਲੱਡ ਵਿੱਚ ਆ ਜਾਂਦੀ ਹੈ ਤੇ ਸਾਡੀ ਇਮਿਊਨਿਟੀ ਨੂੰ ਵਧਾਉਂਦੀ ਹੈ। ਇਸੇ ਤਰ੍ਹਾਂ ਇਹ ਦੇਖਿਆ ਗਿਆ ਹੈ ਕਿ ਬਰਨਸ ਵਾਲੇ ਕੇਸਿਸ ਨੇ ਜਿਹੜੇ ਉਹਨਾਂ ਵਿੱਚ ਜ਼ਿੰਕ ਦੀ ਕਮੀ ਹੋ ਜਾਂਦੀ ਹੈ, ਤੇ ਜਿਹੜੇ ਕੇਸਾਂ ਵਾਲੇ ਬੰਦੇ ਹੁੰਦੇ ਨੇ ਉਹਨਾਂ ਦੇ ਕੇਸਾਂ ਦੇ ਵਿੱਚੋਂ ਜ਼ਿੰਕ ਨਿਕਲ ਕੇ ਬਾਡੀ ਵਿੱਚ ਆ ਜਾਂਦੀ ਹੈ। ਇਸੇ ਤਰ੍ਹਾਂ ਜੇ ਕਿਸੇ ਨੂੰ ਕੋਈ ਪੋਇਜ਼ਨ ਦੇ ਦਿੰਦਾ ਹੈ, ਜਿਵੇਂ ਆਰਸੈਨਿਕ ਹੈ, ਤਾਂ ਉਹ ਜਿਹੜੀ ਪੋਇਜ਼ਨ ਹੈ ਉਹ ਜਾ ਕੇ ਕੇਸਾਂ ਵਿੱਚ ਕੰਸੈਂਟਰੇਟ ਹੋ ਜਾਂਦੀ ਹੈ, ਤੇ ਰੱਬ ਦੀ ਤੁਸੀਂ ਕੁਦਰਤ ਦੇਖੋ ਕਿ ਇਹ ਆਰਸੈਨਿਕ ਜੋ ਧਾਤ ਹੈ ਇਹ ਸਰੀਰ ਵਿੱਚ ਫਿਰ ਵਾਪਿਸ ਨਹੀਂ ਆਉਂਦੀ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਇਹ ਜ਼ਹਿਰ ਹੈ, ਇਸ ਨੂੰ ਸਿਰਫ ਬਾਹਰ ਕੱਢਣਾ ਹੈ। ਆਪਾਂ ਨੇ ਉਹਨੇ ਐਸਾ ਸਿਸਟਮ ਬਣਾਇਆ ਕਿ ਆਰਸੈਨਿਕ ਸਿਰਫ ਬਾਹਰ ਨਿਕਲਦੀ ਹੈ ਤੇ ਜ਼ਿੰਕ ਜਿਹੜੀ ਉਹ ਸਰੀਰ ਦੇ ਅੰਦਰ ਆਉਂਦੀ ਹੈ। ਜਿਹੜੀ ਆਪਾਂ ਰੋਟੀ ਖਾਂਦੇ ਹਾਂ, ਜੋ ਖੁਰਾਕ ਲੈਂਦੇ ਹਾਂ, ਉਹਦੇ ਵਿੱਚੋਂ ਜ਼ਿੰਕ ਜਿਹੜੀ ਉਹ ਜਾ ਕੇ ਕੇਸਾਂ ਵਿੱਚ ਸਟੋਰ ਹੁੰਦੀ ਜਾਂਦੀ ਹੈ, ਤੇ ਜਦੋਂ ਲੋੜ ਹੁੰਦੀ ਹੈ ਤੇ ਕੇਸਾਂ ਦੇ ਵਿੱਚੋਂ ਬਲੱਡ ਵਿੱਚ ਆ ਜਾਂਦੀ ਹੈ। ਹੁਣ ਆਪਾਂ ਜਿਹੜਾ ਦੇਖਦੇ ਹਾਂ ਕਿ ਕਰੋਨਾ ਦਾ ਇੰਨਾ ਮਹਾਂਮਾਰੀ ਫੈਲੀ ਹੋਈ ਹੈ, ਇਹਦੇ ਵਿੱਚ ਜਿਹੜੇ ਕੇਸਾਂ ਵਾਲੇ ਨੇ ਉਹਨਾਂ ਦੀ ਇਮਿਊਨਿਟੀ ਡੈਫੀਨੇਟਲੀ ਜ਼ਿਆਦਾ ਹੋਏਗੀ ਤੇ ਉਹਨਾਂ ਦੀ ਹੈਲਥ ਜਿਹੜੀ ਹੈ ਜਾਂ ਕੋਪ ਅਪ ਕਰਨ ਵਾਸਤੇ, ਬਿਮਾਰੀਆਂ ਤੋਂ ਬਚਣ ਵਾਸਤੇ ਉਹਨਾਂ ਵਿੱਚ ਸਮਰੱਥਾ ਜ਼ਿਆਦਾ ਹੋਏਗੀ। ਇਹ ਸਾਡੇ ਸਰੀਰ ਦੀ ਅਲੋਕਤਾ ਦੇ ਵਾਸਤੇ ਜੋ ਸਾਡੇ ਕੇਸ ਹਨ ਇਹ ਬਹੁਤ ਮਹੱਤਵਪੂਰਨ ਹਨ। ਕੇਸਾਂ ਦੇ ਕਈ ਕੰਮ ਨੇ, ਸਿਰਫ ਇਹ ਹੀ ਨਹੀਂ ਹੈ, ਮਤਲਬ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਇਹਨਾਂ ਵਿੱਚੋਂ ਹੋਰ ਬਹੁਤ ਸਾਰੀਆਂ ਐਸੇ ਪੁਆਇੰਟਸ ਨੇ ਜਿਹੜੇ ਕਿ ਅਸੀਂ ਹੁਣ ਇਸ ਛੋਟੀ ਜਿਹੀ ਕਲਾਸ ਦੇ ਵਿੱਚ ਡਿਸਕਸ ਨਹੀਂ ਕਰਨ ਦੇ ਸਮਰੱਥ ਹੋ ਸਕਦੇ। ਤੁਹਾਨੂੰ ਜਸਟ ਇੱਕ ਆਊਟਲਾਈਨ ਦਿੱਤੀ ਹੈ ਕਿ ਸਾਡੀ ਅਧਿਆਤਮਕ ਸ਼ਕਤੀ ਵਾਸਤੇ, ਸਰੀਰਕ ਸ਼ਕਤੀ ਵਾਸਤੇ, ਰੋਗਾਂ ਤੋਂ ਬਚਣ ਵਾਸਤੇ, ਤੇ ਹੋਰ ਆਪਣਾ ਕਹਿ ਲਓ ਤੁਸੀਂ ਕਿ ਸਾਡੀ ਸੁੰਦਰਤਾ ਵਾਸਤੇ, ਸਾਡੇ ਸਰੀਰ ਦੀ ਸੰਪੂਰਨਤਾ ਵਾਸਤੇ ਇਹ ਸਾਡੇ ਕੇਸ ਨੇ, ਇਹ ਪਰਮਾਤਮਾ ਜੀ ਨੇ ਬਣਾਏ ਨੇ। ਇਹ ਇੱਕ ਬਹੁਤ ਵੱਡੀ ਅਨਮੁੱਲੀ ਦਾਤ ਹੈ ਤੇ ਕੇਸਾਂ ਦੇ ਰਾਹੀਂ ਹੀ ਅਸੀਂ ਇਸ ਦੁਨੀਆਂ ਦੇ ਵਿੱਚ ਰਹਿ ਕੇ ਬਾਕੀ ਸਾਰੇ ਜੋ ਜੀਵ ਜੰਤੂ ਹਨ ਉਹਨਾਂ ਦੇ ਅਸੀਂ ਸਰਦਾਰ ਜਾਂ ਸਿਕਦਾਰ ਬਣਨ ਦੇ ਕਾਬਲ ਰਹਿ ਸਕਦੇ ਹਾਂ। ਜੇ ਅਸੀਂ ਕੇਸ ਇਸੇ ਤਰ੍ਹਾਂ ਕਟਾਉਂਦੇ ਗਏ ਜਿਵੇਂ ਕਿ ਹੁਣ ਰੁਝਾਨ ਰੁਟੀਨ ਚੱਲ ਪਿਆ, ਸਾਰੀ ਦੁਨੀਆਂ ਚ ਰੁਟੀਨ ਚੱਲਿਆ ਹੋਇਆ ਕਿ ਕੇਸ ਕਟਾਈ ਜਾਓ ਕਟਾਈ ਜਾਓ ਕਟਾਈ ਜਾਓ, ਤਾਂ ਹੌਲੀ ਹੌਲੀ ਕੀ ਹੋਏਗਾ, ਸਮੇਂ ਦੇ ਨਾਲ ਸਾਡੇ ਕੱਦ ਘਟਦੇ ਜਾਣਗੇ, ਸਾਡੇ ਦਿਮਾਗ ਦੀ ਜਿਹੜੀ ਵਿਕਾਸ ਹੈ ਉਹ ਰੁਕ ਜਾਏਗਾ ਤੇ ਅਸੀਂ ਫੇਰ ਦੁਬਾਰਾ ਤੋਂ ਜਾਨਵਰ ਪੁਨੇ ਵੱਲ ਆਵਾਂਗੇ। ਇਹੀ ਕਰ ਰਹੇ ਹਾਂ ਅਸੀਂ, ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਰਮਾਤਮਾ ਤੇ ਸਾਨੂੰ ਐਵੋਲੂਸ਼ਨ ਦੇ ਰਾਹੀਂ ਜਾਨਵਰਾਂ ਤੋਂ ਅਗਲੀ ਸਟੇਜ ਜੋ ਸਾਡੀ ਬਣਾਈ ਹੈ, ਸਾਨੂੰ ਮਨੁੱਖ ਬਣਾਇਆ ਹੈ, ਤੇ ਅਸੀਂ ਕੀ ਕਰਦੇ ਪਏ ਹਾਂ, ਅਸੀਂ ਇਹਦੇ ਤੋਂ ਮੁਨਕਰ ਹੋਈ ਜਾਂਦੇ ਹਾਂ ਤੇ ਅਸੀਂ ਮਨੁੱਖ ਤੋਂ ਦੁਬਾਰਾ ਜਾਨਵਰ ਬਣਨ ਵਾਲੇ ਪੰਛੀ ਤੁਰੇ ਹੋਏ ਹਾਂ, ਤੇ ਜੇ ਅਸੀਂ ਨਹੀਂ ਸੰਭਲਾਂਗੇ ਤਾਂ ਨਤੀਜਾ ਇਹ ਹੀ ਹੋਏਗਾ ਕਿ ਮਨੁੱਖਤਾ ਖਤਮ ਹੋ ਜਾਏਗੀ। ਕਦੇ ਸਮੇਂ ਅਸੀਂ ਦੁਨੀਆਂ 'ਚ ਡਾਇਨਾਸੌਰ ਡੋਮੀਨੇਟ ਕਰਦੇ ਸੀ, ਇਸ ਵੇਲੇ ਮਨੁੱਖ ਡੋਮੀਨੇਟ ਕਰਦੇ ਨੇ, ਫਿਰ ਉਹੀ ਸਮਾਂ ਆ ਜਾਏਗਾ ਕਿ ਮਨੁੱਖ ਫਿਰ ਮਿਨੀਮਮ ਹੋ ਜਾਣਗੇ ਤੇ ਜਿਹੜੇ ਉਹ ਡਾਇਨਾਸੌਰ ਤੇ ਹੋਰ ਜਾਨਵਰ ਨੇ, ਬਾਂਦਰ ਹੈ, ਏਪਸ ਹੈ, ਉਹ ਸਾਰੀ ਦੁਨੀਆਂ ਦੇ ਵਿੱਚ ਮੈਜੋਰਿਟੀ ਵਿੱਚ ਆ ਜਾਣਗੇ ਤੇ ਸਾਡਾ ਮਨੁੱਖਤਾ ਦਾ ਖਾਤਮਾ ਹੀ ਹੋ ਜਾਏਗਾ।
ਇਹ ਸਾਡੀ ਜਿਹੜੀ ਮਨੁੱਖਤਾ ਦੀ ਐਗਜ਼ਿਸਟੈਂਸ ਹੈ, ਇਹ ਸਿਕਦਾਰੀ ਹੈ ਜਿਹੜੀ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ ਅਨਮੋਲ ਦਾਤ ਕੇਸਾਂ ਦੀ ਰਾਹੀਂ, ਉਹ ਅਸੀਂ ਗੁਆਨ ਦੇ ਰਾਹ ਤੇ ਤੁਰੇ ਹੋਏ ਹਾਂ। ਬੱਚਿਓ ਤੁਸੀਂ ਸਿੱਖੀਜ਼ਮ ਵਿੱਚੋਂ ਘੱਟ ਕਰਦੇ ਵੀ ਸਿੱਖੀ ਹੈ, ਤੁਹਾਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਤੁਹਾਨੂੰ ਸਿਰ ਦੇ ਕੇਸ ਰੱਖਣ ਦਾ ਤੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰਿਆਂ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਆਪਣੇ ਕੇਸਾਂ ਦੀ ਛੇੜਖਾਨੀ ਨਹੀਂ ਕਰਨੀ, ਤੇ ਇਹ ਸਾਰੀਆਂ ਗੱਲਾਂ ਦੀ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਚਾਹੀਦੀ ਜਿਹੜੀਆਂ ਮੈਂ ਦੱਸੀਆਂ ਨੇ। ਸਾਡੇ ਲਈ ਆਪਣੇ ਗੁਰੂ ਦਾ ਜੋ ਹੁਕਮ ਹੈ ਉਹ ਹੀ ਕਾਫੀ ਹੋਣਾ ਚਾਹੀਦਾ। ਜੇ ਕੋਈ ਸਾਨੂੰ ਪੁੱਛੇ ਤੁਸੀਂ ਕੇਸ ਕਿਉਂ ਰੱਖੇ ਨੇ, ਅਵਲ ਤਾਂ ਇਹ ਕੁਐਸਚਨ ਹੀ ਗਲਤ ਹੈ, ਪਰ ਸਾਡਾ ਜਵਾਬ ਹੀ ਹੋਣਾ ਚਾਹੀਦਾ ਮੈਨੂੰ ਨੀ ਪਤਾ ਕਿਉਂ ਰੱਖੇ ਨੇ, ਮੈਨੂੰ ਮੇਰੇ ਗੁਰੂ ਨੇ ਕਿਹਾ ਤੇ ਮੈਂ ਰੱਖ ਲਏ, ਮੈਨੂੰ ਪਤਾ ਹੈ ਕਿ ਮੇਰਾ ਗੁਰੂ ਮੈਨੂੰ ਜਿਹੜਾ ਉਹ ਅੱਛੇ ਪਾਸੇ ਲਿਜਾਏਗਾ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਮੈਨੂੰ ਮੇਰਾ ਗੁਰੂ ਮੈਨੂੰ ਚੰਗੀਆਂ ਗੱਲਾਂ ਹੀ ਦੱਸਦਾ, ਤੇ ਇਸ ਕਰਕੇ ਮੈਂ ਵਾਹਿਗੁਰੂ ਜੀ ਦਾ ਹੁਕਮ ਮੰਨ ਲਿਆ ਹੈ। ਤੇ ਸਿੱਖੀ ਦਾ ਪਹਿਲਾ ਜੋ ਅਸੂਲ ਹੈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜੇ ਅਸੀਂ ਵਾਹਿਗੁਰੂ ਜੀ ਦਾ ਹੁਕਮ ਮੰਨਾਂਗੇ ਡਿਸਿਪਲਨ ਵਿੱਚ ਰਵਾਂਗੇ ਤਾਂ ਹੀ ਅਸੀਂ ਇੱਕ ਸਿੱਖ ਦੇ ਤੌਰ ਤੇ ਵੀ ਤੇ ਮਨੁੱਖ ਦੇ ਤੌਰ ਵਾਹਿਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋਵਾਂਗੇ, ਨਹੀਂ ਤਾਂ ਸਾਨੂੰ ਕੋਈ ਥਾਂ ਨਾ ਇਸ ਦੁਨੀਆਂ ਚ ਮਿਲਣੀ, ਇੱਥੇ ਵੀ ਖਤਮ ਹੋ ਜਾਣਾ, ਤੇ ਪਰਮਾਤਮਾ ਦੇ ਦਰ ਤੇ ਜਾ ਕੇ ਵੀ ਵਾਹਿਗੁਰੂ ਜੀ ਨੇ ਕਹਿਣਾ ਤੂੰ ਮੇਰਾ ਹੁਕਮੀ ਬੰਦਾ ਨਹੀਂ ਬਣਿਆ, ਇਸ ਲਈ ਮੈਂ ਤੈਨੂੰ ਆਪਣੇ ਨੇੜੇ ਨਹੀਂ ਟੁਕਣ ਦੇਣਾ। ਹੁਣ ਆਪਾਂ ਆਪ ਹੀ ਫੈਸਲਾ ਕਰ ਲਈਏ ਕਿ ਅਸੀਂ ਕੀ ਕਰਨਾ ਹੈ, ਤੇ ਮੇਰਾ ਖਿਆਲ ਹੈ ਤੁਸੀਂ ਸਾਰੇ ਇਹੀ ਫੈਸਲਾ ਕਰੋਗੇ ਕਿ ਅੱਜ ਤੋਂ ਬਾਅਦ ਅਸੀਂ ਆਪਣੇ ਕੇਸਾਂ ਦੀ ਬੇਅਦਬੀ ਬਿਲਕੁਲ ਨਹੀਂ ਕਰਾਂਗੇ। ਇੰਨਾ ਹੀ ਕਹਿੰਦੇ ਹੋਏ ਮੈਂ ਕਿਮਾ ਦੀ ਜਾਚਨਾ ਮੰਗਦੀ ਹਾਂ, ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਤੁਹਾਨੂੰ ਡਾਕਟਰ ਸਾਹਿਬ ਨੇ ਕੇਸਾਂ ਦੀ ਇੰਪੋਰਟੈਂਸ ਦੀ, ਸਾਇੰਟਿਫਿਕ ਇੰਪੋਰਟੈਂਸ, ਮੈਡੀਕਲ ਇੰਪੋਰਟੈਂਸ ਇਹ ਸਾਰੀ ਦੱਸੀ, ਤੇ ਨਾਲ ਹੀ ਅਖੀਰ ਤੇ ਵੀ ਗੱਲ ਕੀਤੀ ਕਿ ਸਾਡੇ ਲਈ ਕਿਉਂ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ, ਇਹ ਅਸੀਂ ਅਰਦਾਸ ਕਰਦੇ ਹਾਂ ਰੋਜ਼। ਸੋ ਸਿੱਖੀ ਵਿੱਚ ਕੇਸਾਂ ਦੀ ਇੰਪੋਰਟੈਂਸ ਕਿਉਂ ਹੈ? ਵੈਸੇ ਤਾਂ ਮੈਂ ਇਹ ਵੀ ਦੱਸਣਾ ਚਾਹਾਂਗੀ, ਯੂਟਿਊਬ ਤੇ ਡਾਕਟਰ ਸਾਹਿਬ ਦੀ, ਡਾਕਟਰ ਰਸ਼ਨਜੋਤ ਦੀਆਂ ਵੀਡੀਓਜ਼ ਪਈਆਂ ਨੇ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੋਇਆ ਹੈ ਕੇਸ ਸਿੱਖੀ ਦੀ ਪਹਿਚਾਣ ਹੀ ਨਹੀਂ, ਕੇਸ ਮਨੁੱਖਤਾ ਦੀ ਪਹਿਚਾਣ ਹੈ। ਕਿਸੇ ਹੋਰ ਵੀ ਜੀਵ ਜੰਤੂ ਦੇ ਸੀਸ ਤੇ ਇੰਨੇ ਵੱਡੇ ਕੇਸ ਨਹੀਂ ਹੁੰਦੇ ਜਿੰਨੇ ਵੱਡੇ ਕੇਸ ਮਨੁੱਖ ਦੇ ਸੀਸ ਤੇ ਹਨ। ਸੋ ਮਚ ਸੋ ਕਿ ਸ਼ੇਰ ਜਿਹੜਾ ਜੰਗਲ ਦਾ ਜਾਨਵਰ ਹੈ ਉਹਦੇ ਸਿਰ ਤੇ ਵੀ ਕੇਸ ਨਹੀਂ ਹੈਗੇ। ਸੋ ਜਿਹੜਾ ਜੰਗਲ ਦਾ ਬਾਦਸ਼ਾਹ ਹੈ ਉਹਦੇ ਸਿਰ ਤੇ ਵੀ ਕੇਸ ਨਹੀਂ ਹੈਗੇ, ਪਰ ਸਿੱਖੀ ਦੇ ਸਿਰ ਤੇ, ਮਨੁੱਖ ਦੇ ਸਿਰ ਤੇ ਕੇਸ ਪਰਮਾਤਮਾ ਨੇ ਬਣਾਏ ਹਨ। ਸੋ ਕੇਸ ਮਨੁੱਖਤਾ ਦੀ ਪਹਿਚਾਣ ਹਨ। ਅਖੀਰ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਹੁਕਮ ਦੀ, ਗੱਲ ਹੁਕਮ ਦੇ ਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਇਹ ਸਿੱਖੀ ਦਾ ਹੁਕਮ ਮੰਨਣਾ ਜਿਹੜਾ ਹੈ ਨਾ, ਇਹ ਸਿੱਖੀ ਦੀ ਪਹਿਲੀ ਪਹਿਲੀ ਪੌੜੀ ਵਿੱਚ ਹੀ ਕਹਿ ਦਿੱਤਾ ਹੈ ਨਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣ ਪਰ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਕਿਉਂਕਿ ਇਹ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਰ। ਕਿਵੇਂ ਅਸੀਂ ਸਚਿਆਰਾ ਬਣਨਾ ਹੈ? ਸਿੱਖ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਜੇ ਸੈਂਟਰਲ ਆਈਡੀਆ ਦੀ ਗੱਲ ਕਰਨੀ ਹੋਵੇ, ਦੱਸਣਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦਾ ਮੇਨ ਥੀਮ ਕੀ ਹੈ, ਤਾਂ ਥੀਮ ਇਹ ਹੀ ਹੈ ਗੁਰੂ ਗ੍ਰੰਥ ਸਾਹਿਬ ਦਾ, ਕਿਵ ਸਚਿਆਰਾ ਹੋਈਏ, ਅਸੀਂ ਕਿਵੇਂ ਸਚਿਆਰੇ ਬਣੀਏ, ਝੂਠ ਦੀ ਕੰਧ ਕਿਵੇਂ ਟੁੱਟੇ, ਇਹ ਗੁਰੂ ਗ੍ਰੰਥ ਸਾਹਿਬ ਦਾ ਥੀਮ ਹੈ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ। ਤੇ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਜਵਾਬ ਦੇ ਦਿੱਤਾ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਹੁਕਮ ਕੀ ਹੈ? ਅੱਗੋਂ ਅਗਲੀਆਂ ਤੁਕਾਂ ਵਿੱਚ ਹੁਕਮ ਦੀ ਵਿਆਖਿਆ ਕੀਤੀ ਹੈ, ਹੁਕਮੀ ਹੋਣ ਆਕਾਰ। ਇਹ ਜਿਹੜਾ ਸਰੀਰ ਹੈ ਨਾ, ਇਹ ਹੁਕਮ ਵਿੱਚ ਬਣਿਆ ਹੈ। ਹੁਕਮੀ ਹੋਣ ਆਕਾਰ, ਜਿੰਨੇ ਵੀ ਆਕਾਰ ਬਣੇ ਹਨ, ਜਿੰਨੇ ਵੀ ਸਰੀਰ ਬਣੇ ਹਨ, ਜਿੰਨੇ ਵੀ ਜੀਵ ਜੰਤੂ ਹਨ ਇਸ ਸੰਸਾਰ ਦੇ ਵਿੱਚ, ਉਹ ਅਕਾਲ ਪੁਰਖ ਦੇ ਹੁਕਮ ਮੁਤਾਬਿਕ ਬਣੇ ਹਨ। ਤੇ ਇਹ ਆਕਾਰ ਜਿਹੜਾ ਅਕਾਲ ਪੁਰਖ ਨੇ ਬਣਾਇਆ ਹੈ, ਆਪਣੇ ਹੁਕਮ ਵਿੱਚ ਬਣਾਇਆ ਹੈ, ਆਪਣੀ ਰਜ਼ਾ ਵਿੱਚ ਬਣਾਇਆ ਹੈ, ਆਪਣੀ ਮਰਜ਼ੀ ਦੇ ਨਾਲ ਬਣਾਇਆ ਹੈ, ਤਾਂ ਉਸ ਆਕਾਰ ਨੂੰ ਮੇਨਟੇਨ ਰੱਖਣਾ ਸਾਡਾ ਪਹਿਲਾ ਫਰਜ਼ ਹੈ, ਜੇ ਅਸੀਂ ਸਚਿਆਰੇ ਮਨੁੱਖ ਬਣਨਾ ਹੈ। ਇਹ ਜਪਜੀ ਸਾਹਿਬ ਦਾ ਥੀਮ ਹੈ, ਸਚਿਆਰੇ ਕਿਵੇਂ ਬਣੀਏ, ਕਿਵ ਸਚਿਆਰਾ ਹੋਈਏ, ਤਾਂ ਜਵਾਬ ਕੀ ਹੈ? ਹੁਕਮ ਰਜਾਈ ਚੱਲਣਾ, ਹੁਕਮ ਦੇ ਵਿੱਚ ਰਹਿਣਾ ਹੈ।
ਤੇ ਇਹ ਅੱਗੋਂ ਕੀ ਹੈ ਹੁਕਮੀ ਹੋਣ ਆਕਾਰ ਇਹ ਹੁਕਮ ਹੈ ਜਿਹੜਾ ਨਾ ਉਸ ਹੁਕਮ ਦੇ ਮੁਤਾਬਿਕ ਇਹ ਸਰੀਰ ਬਣਿਆ ਹੈ ਹੁਣ ਇਹ ਸਰੀਰ ਕਿਵੇਂ ਬਣਿਆ ਹੈ ਤੁਸੀਂ ਸਰੀਰ ਦੀ ਬਣਤਰ ਵੀ ਦੇਖੋ ਤਾਂ ਕਿੰਨੀ ਕਮਾਲ ਦੀ ਬਣਤਰ ਹੈ ਕਿੱਥੇ ਜਿੱਥੇ ਲੋੜ ਸੀ ਪਰਮਾਤਮਾ ਨੇ ਉੱਥੇ ਜੋੜ ਬਣਾ ਦਿੱਤਾ ਉੱਥੇ ਜੁਆਇੰਟ ਬਣਾ ਦਿੱਤਾ ਜਿੱਥੇ ਲੋੜ ਨਹੀਂ ਸੀ ਉੱਥੇ ਜੁਆਇੰਟ ਨਹੀਂ ਬਣਾਇਆ ਇੰਨੀ ਵੱਡੀ ਬਾਂਹ ਦੇ ਵਿੱਚ ਰਿਸਟ ਤੋਂ ਲੈ ਕੇ ਐਲਬੋ ਤੱਕ ਕੋਈ ਜੋੜ ਨਹੀਂ ਹੈ ਤੇ ਇੱਕ ਛੋਟੀ ਜਿਹੀ ਉਂਗਲ ਵਿੱਚ ਤਿੰਨ ਤਿੰਨ ਜੋੜ ਨੇ ਇਹ ਪਰਮਾਤਮਾ ਦੇ ਹੁਕਮ ਵਿੱਚ ਹੈ ਇਹ ਪਰਮਾਤਮਾ ਨੇ ਬੜੀ ਸੋਚ ਸਮਝ ਕੇ ਸਰੀਰ ਬਣਾਇਆ ਇਹ ਕਿਉਂ ਤਿੰਨ ਜੋੜਾਂ ਦੀ ਲੋੜ ਪੈ ਗਈ ਛੋਟੀ ਜਿਹੀ ਉਂਗਲ ਦੇ ਵਿੱਚ ਕਿਉਂਕਿ ਗ੍ਰਿਪ ਹੀ ਨਾ ਬਣ ਸਕਦੀ ਜੇ ਇਹ ਤਿੰਨ ਜੋੜ ਨਾ ਹੁੰਦੇ ਸੋ ਇਹ ਕੇਸ ਨੇ ਜਿਹੜੇ ਉਹ ਪਰਮਾਤਮਾ ਨੇ ਸੀਸ ਤੇ ਰੱਖ ਦਿੱਤੇ ਨੇ ਜੇ ਤੁਸੀਂ ਅੰਦਾਜ਼ਾ ਲਗਾਓ ਸਾਡੀਆਂ ਲੱਤਾਂ ਦੇ ਕੇਸ ਇੰਨੇ ਲੰਬੇ ਹੋ ਜਾਂਦੇ ਤੇ ਫਿਰ ਕੀ ਬਣਦਾ ਫਿਰ ਜ਼ਿੰਦਗੀ ਕਿਵੇਂ ਹੋਣੀ ਸੀ ਕੀ ਜਾਨਵਰਾਂ ਦੀ ਤਰ੍ਹਾਂ ਇਹ ਜ਼ਿੰਦਗੀ ਨਹੀਂ ਹੋਣੀ ਸੀ ਸੋ ਅਕਾਲ ਪੁਰਖ ਨੇ ਆਪਣੀ ਇਨ ਆਲ ਹਿਸ ਵਿਜ਼ਡਮ ਗੋਡ ਡਿਸਾਈਡਿਡ ਕਿ ਸੀਸ ਦੇ ਉੱਤੇ ਕੇਸ ਵੱਡੇ ਹੋਣੇ ਚਾਹੀਦੇ ਹਨ ਕਾਰਨ ਸਾਨੂੰ ਸਮਝ ਨਹੀਂ ਆ ਸਕਦਾ ਪਰ ਫਿਰ ਵੀ ਸਾਨੂੰ ਆਦਤ ਹੈ ਕਿ ਅਸੀਂ ਆਪਣਾ ਦਿਮਾਗ ਲੜਾਉਣ ਦੀ ਕੋਸ਼ਿਸ਼ ਕਰਦੇ ਹਾਂ ਜਦੋਂ ਦਿਮਾਗ ਲੜਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਇਹੀ ਸਮਝ ਪੈਂਦਾ ਹੈ ਕਿ ਮਨੁੱਖ ਦਾ ਦਿਮਾਗ ਹੈ ਨਾ ਜਿਹੜਾ ਉਹ ਸਭ ਤੋਂ ਕੀਮਤੀ ਔਰਗਨ ਹੈ ਇਸ ਬਾਡੀ ਦੇ ਵਿੱਚ ਜੇ ਮਨੁੱਖ ਅੱਜ ਕਿਤੇ ਪਹੁੰਚ ਸਕਿਆ ਹੈ ਜੰਗਲਾਂ ਵਿੱਚ ਰਹਿੰਦਾ ਰਹਿੰਦਾ ਅੱਜ ਅਸੀਂ ਸਕਾਈਸਕੇਪਰਸ ਬਣਾ ਲਏ ਅਸੀਂ ਰੋਬੋਸ ਬਣਾ ਲਏ ਅਸੀਂ ਹੋਰ ਕਿੰਨੀ ਤਰੱਕੀ ਕਰ ਲਈ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ ਇਹ ਕਿਹਦੀ ਬਦੌਲਤ ਹੈ ਇਹ ਦਿਮਾਗ ਦੀ ਬਦੌਲਤ ਹੈ ਸੋ ਅਸੀਂ ਦਿਮਾਗ ਕਰਕੇ ਹੀ ਜਾਨਵਰਾਂ ਨਾਲੋਂ ਬਿਹਤਰ ਹਾਂ ਜਾਨਵਰਾਂ ਦਾ ਦਿਮਾਗ ਨਹੀਂ ਹੈ ਸਾਡਾ ਦਿਮਾਗ ਹੈ ਤੇ ਜਿਸ ਔਰਗਨ ਕਰਕੇ ਅਸੀਂ ਮਨੁੱਖ ਬਣ ਸਕੇ ਹਾਂ ਮਨੁੱਖਤਾ ਦੀ ਮਨੁੱਖ ਹੁੰਦਿਆਂ ਹੋਇਆਂ ਅਸੀਂ ਸਭਿਅਤਾ ਦੀਆਂ ਪੀੜ੍ਹੀਆਂ ਤੇ ਟੀਸੀ ਤੇ ਪਹੁੰਚ ਰਹੇ ਹਾਂ ਚੰਨ ਤੱਕ ਪਹੁੰਚ ਗਏ ਅਸਮਾਨ ਤੱਕ ਪਹੁੰਚ ਗਏ ਅਸੀਂ ਟੈਸਟ ਟਿਊਬ ਬੇਬੀ ਬਣਾ ਲਿਆ ਅਸੀਂ ਰੱਬ ਦੇ ਸ਼ਰੀਕ ਬਣਨ ਦੀ ਸੋਚਣ ਲੱਗ ਗਏ ਹਾਂ ਇੰਨਾ ਦਿਮਾਗ ਤੇਜ਼ ਹੈ ਉਸ ਦਿਮਾਗ ਦੀ ਰੱਖਿਆ ਵੀ ਤਾਂ ਉਨੀ ਹੀ ਜ਼ਰੂਰੀ ਸੀ ਹੱਥਾਂ ਤੇ ਲੱਤਾਂ ਦੀ ਰੱਖਿਆ ਦੀ ਇੰਨੀ ਲੋੜ ਨਹੀਂ ਲੱਤਾਂ ਦੇ ਉੱਤੇ ਜੇ ਛੋਟੇ ਛੋਟੇ ਵਾਲ ਹਨ ਤੇ ਉਹ ਬਾਡੀ ਨੂੰ ਬਰੀਦ ਕਰਨ ਲਈ ਇਹ ਵੀ ਡਾਕਟਰ ਸਾਹਿਬ ਦੱਸਣਗੇ ਕਿ ਕਿਵੇਂ ਪਸੀਨਾ ਕੱਢਣ ਲਈ ਜਾਂ ਬਾਕੀ ਸਾਰੇ ਕੁਛ ਹੈ ਇਹ ਉਹ ਬੈਟਰ ਦੱਸ ਸਕਦੇ ਨੇ ਪਰ ਜਿਹੜੀ ਕੇਸਾਂ ਦੀ ਮਹੱਤਤਾ ਹੈ ਨਾ ਇਹ ਸੀਸ ਦੇ ਉੱਤੇ ਸਾਡਾ ਜੋ ਦਿਮਾਗ ਕਹਿੰਦਾ ਇਸ ਲਈ ਹੈ ਕਿ ਇਹ ਜਿਹੜਾ ਦਿਮਾਗ ਜਿਸ ਨੇ ਮਨੁੱਖ ਨੂੰ ਇਤਨਾ ਸ਼ਕਤੀਸ਼ਾਲੀ ਬਣਾਇਆ ਜਿਸ ਨੇ ਮਨੁੱਖ ਨੂੰ ਇਸ ਕਾਬਿਲ ਬਣਾ ਦਿੱਤਾ ਅਵਰ ਜੋਨ ਤੇਰੀ ਪਨਿਹਾਰੀ ਇਸ ਧਰਤੀ ਮੈਂ ਤੇਰੀ ਸਿਕਦਾਰੀ ਇਸ ਧਰਤੀ ਤੇ ਮਨੁੱਖ ਨੂੰ ਬਾਦਸ਼ਾਹ ਬਣਾ ਦਿੱਤਾ ਜਿਸ ਦਿਮਾਗ ਨੇ ਉਸ ਦਿਮਾਗ ਦੀ ਸੰਭਾਲ ਬਹੁਤ ਜ਼ਰੂਰੀ ਸੀ ਜਿਵੇਂ ਅਸੀਂ ਸੋਨਾ ਤੁਸੀਂ ਦੇਖੋ ਨਾ ਸੋਨੇ ਦਾ ਗਹਿਣਾ ਖਰੀਦੋ ਕਿਵੇਂ ਜੌਹਰੀ ਨੇ ਜਿਹੜੇ ਇੱਕ ਕਾਗਜ਼ ਵਿੱਚ ਲਪੇਟਦੇ ਨੇ ਫਿਰ ਦੂਜੇ ਕਾਗਜ਼ ਵਿੱਚ ਲਪੇਟਦੇ ਨੇ ਫਿਰ ਥੈਲੀ ਵਿੱਚ ਲਪੇਟਦੇ ਨੇ ਸੰਭਾਲ ਕੇ ਦਿੰਦੇ ਨੇ ਤੇ ਜੇ ਕੋਈ ਲੋਹੇ ਦੇ ਭਾਂਡੇ ਦੇਖਿਆ ਕਈਆਂ ਨੇ ਜਿਹੜੀਆਂ ਫੁਲਪੇ ਨੇ ਸੜਕ ਤੇ ਪਈਆਂ ਹੁੰਦੀਆਂ ਨੇ ਸੋਨਾ ਕਦੀ ਨੀ ਅਸੀਂ ਸੜਕ ਤੇ ਪਹਿਨ ਦਿੱਤਾ ਲੋਹੇ ਨੂੰ ਅਸੀਂ ਸੜਕ ਤੇ ਪਿਆ ਦੇਣ ਦਿੰਦੇ ਹਾਂ ਕਿਉਂਕਿ ਉਹ ਕੀਮਤੀ ਨਹੀਂ ਹੈ ਜਿਹੜੀ ਚੀਜ਼ ਜਿੰਨੀ ਜ਼ਿਆਦਾ ਕੀਮਤੀ ਹੁੰਦੀ ਹੈ ਬੱਚਿਓ ਓਨਾ ਹੀ ਜ਼ਿਆਦਾ ਉਹਨੂੰ ਸੰਭਾਲ ਕੇ ਰੱਖਣ ਦੀ ਲੋੜ ਹੁੰਦੀ ਹੈ ਸੋ ਅਕਾਲ ਪੁਰਖ ਨੇ ਆਪਣੀ ਇਨ ਆਲ ਹਿਸ ਵਿਜ਼ਡਮ ਇਨ ਆਲ ਹਿਸ ਡਿਵਾਈਨ ਵਿਜ਼ਡਮ ਹੀ ਡਿਸਾਈਡਿਡ ਕਿ ਜਿਹੜੇ ਕੇਸ ਹਨ ਇਹ ਸੀਸ ਤੇ ਹੋਣ ਤਾਂ ਕਿ ਇਹ ਸਾਡਾ ਦਿਮਾਗ ਹੈ ਨਾ ਇਹਦੀ ਰੱਖਿਆ ਹੋ ਸਕੇ ਉਂਝ ਵੀ ਤੁਸੀਂ ਦਿਮਾਗ ਦੀ ਬਣਤਰ ਦੇਖੋ ਜੇ ਤੁਸੀਂ ਦੇਖੋ ਬਾਇਓਲੋਜੀ ਵਾਲੇ ਸਟੂਡੈਂਟਸ ਦੇਖਦੇ ਨੇ ਦਿਮਾਗ ਦੀ ਬਣਤਰ ਕਿ ਕਿੰਨੀਆਂ ਵਿੱਚ ਫੋਲਡਸ ਹੁੰਦੇ ਨੇ ਕਿੰਨੇ ਫੋਲਡਸ ਹਨ ਉਸ ਦਿਮਾਗ ਦੇ ਵਿੱਚ ਜਿਹੜੀ ਥੋੜੀ ਜਿਹੀ ਥਾਂ ਤੇ ਜਿਹੜਾ ਦਿਮਾਗ ਹੈ ਉਹਦੇ ਵਿੱਚ ਕਿੰਨੇ ਜ਼ਿਆਦਾ ਫੋਲਡਸ ਹੁੰਦੇ ਨੇ ਇਹ ਵੀ ਇਸੇ ਲਈ ਹੈ ਕਿ ਸਿਰ ਦੀ ਸੱਟ ਤੋਂ ਅਸੀਂ ਬਚ ਸਕੀਏ ਇੰਨੇ ਫੋਲਡਸ ਹੋਣ ਕਿ ਜਿੱਥੇ ਤਾਂ ਕਿ ਅਸੀਂ ਸਾਡਾ ਬਚਾਅ ਹੋ ਸਕੇ ਸੋ ਬੱਚਿਓ ਅਕਾਲ ਪੁਰਖ ਨੇ ਸਾਨੂੰ ਇਹ ਕੀਸ ਦੇ ਸੀਸ ਦਿੱਤੇ ਹਨ ਤੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ ਇਹ ਗੁਰਬਾਣੀ ਕਹਿੰਦੀ ਹੈ ਜਿਹੜਾ ਬੇਈਮਾਨ ਹੈ ਨਾ ਉਸ ਜਿਵੇਂ ਪਰਮਾਤਮਾ ਨੇ ਜਿਹੜੀ ਸਾਨੂੰ ਸਾਬਤ ਸੂਰਤ ਦਿੱਤੀ ਹੈ ਉਹ ਜਿਹੜਾ ਭੰਨਦਾ ਹੈ ਉਹ ਕੌਣ ਹੈ ਬੇਈਮਾਨ ਹੈ ਤੇ ਅਸੀਂ ਤਾਂ ਬੇਈਮਾਨ ਨਹੀਂ ਬਣਨਾ ਸਾਨੂੰ ਤਾਂ ਗੁਰੂ ਸਾਹਿਬ ਨੇ ਸਚਿਆਰਾ ਬਣਨ ਦਾ ਤਰੀਕਾ ਦੱਸਿਆ ਗੁਰੂ ਗ੍ਰੰਥ ਸਾਹਿਬ ਦਾ ਪਾਠ ਜੇ ਕਰਨਾ ਹੈ ਤਾਂ ਇਸ ਲਈ ਕਰਨਾ ਹੈ ਕਿ ਅਸੀਂ ਸਚਿਆਰੇ ਬਣਨਾ ਸੋ ਅਸੀਂ ਸਚਿਆਰੇ ਬਣਨਾ ਜਾਂ ਬੇਈਮਾਨ ਬਣਨਾ ਇਹ ਫੈਸਲਾ ਸਾਡਾ ਹੈ ਤੇ ਓਬਵੀਅਸਲੀ ਸਾਡਾ ਫੈਸਲਾ ਸਚਿਆਰੇ ਬਣਨ ਦਾ ਹੀ ਹੋਏਗਾ ਕਿਉਂਕਿ ਜੇ ਸਚਿਆਰੇ ਬਣਨ ਦਾ ਫੈਸਲਾ ਨਾ ਹੁੰਦਾ ਤੇ ਅੱਜ ਅਸੀਂ ਇਹ ਕਲਾਸ ਅਟੈਂਡ ਹੀ ਨਹੀਂ ਕਰ ਰਹੀ ਹੋਣੀ ਸੀ
असी कीर्तन नहीं सी करदे होना, असी पाठ नहीं सी करदे होना, असी सारा कुछ क्यों करदे? हर काम करन दा कोई मिशन हुंदा है। इस काम करन दा भी मिशन है कि असी सच्चारे बन सकीए। सच्चारे बनन दे लई हुक्म दे विच रहना जरूरी है, ते हुक्म विच रहन लई सब तो पहली गल जिहड़ी गुरु साहब ने कीती है, इस आकार दी गल कीती है कि शरीर जो हुक्म विच बनिया है उवें ही रहन दिता जाए। जिथे हार्ट दी लोड़ सी, जिथे दो अखां दी लोड़ सी, कमाल दी गल है दो अखां ने, हैं दो नासा ने, मूँह एक है, जमीन एक, जबान एक है, कम एक है, उंगलां दस ने। हु डिसाइडेड कि बॉडी इदां दी होवेगी? अकाल पुरख ने डिसाइड किया कि बॉडी इदां दी होगी। साडा ते फर्ज केवल इन्ना है कि जिवें अकाल पुरख ने सानू बॉडी जिहड़ी नैचुरली दित्ती है, मतलब ये नहीं कि जे परमात्मा वालों किसी का पैर जमदिया पुट्ठा होवे ते उहनूं ऑपरेशन करके सीधा नहीं करना, वह एबनॉर्मैलिटी है। वह जी एबनॉर्मैलिसी है, वह सबनॉर्मैलिसी है जी, ओनू नहीं असी एक्सैप्ट करना। पर जी नॉर्मल बॉडी ह्यूमन बीइंग नूं अकाल पुरख ने दिती है वह मेनटेन करने लई बहुत जरूरी है कि असी सीस दे केस है जिहड़े ये सामभ के रखीए। इसे लई गुरु साहब ने जदों सिक्खी दान की गल की तां सब तो पहले केसां दे दान की गल की, क्योंकि एक बार दा एक सिमटम है कि असी गुरु दे नाल जुड़े हुए हाँ। जे अज असी अमृत छकिया कृपान रह गई है किसी वेले, या सीस तो या कंघा रह गया, अलग हो गया सीस तो, ते ओ असी इन्ना नहीं माइंड करते। पर जे कोई बंदा केस कटा लैंदा ते फिर लगदा भी ये गिरावट की निशानी हो गई। गुरु साहब ने ये गिरावट की निशानी नूं पहले कदम ते ही रोकण लई कहता कि पता लग जाए जो असी केस कटाने हां, दैट मीनस असी मानसिक तौर पर वीक हो रहे हां, कमजोर हो रहे हां, ते इस कमजोरी नूं पहले ही पकड़ लिया जाए समाज वालों, सियाने मनुखां वालों, कि ये बच्चा या ये इंसान ये वड्डा, वड्डे भी गलतियां करते हैं, ये गलत पासे चल रहा है, इन्हें हुणे संभालिया जाए। सो गुरु साहब ने केस दान दी केसां दा सानूं मेनटेन करन दा हुक्म दिता है, रखण दा नहीं मेनटेन करन दा हुक्म दिता है। आओ असी मेनटेन करिए, ते गुरु कोलों जिहड़ी असी हर रोज़ अरदास करदे हां, सिखां नूं सिक्खी दान केस दान। सो ये केस दान दी असी गल है जिहड़ी ਉਹ ਮੰਗੀਏ ਵੀ, ਤੇ ਕੋਸ਼ਿਸ਼ ਕਰੀਏ ਕਿ ਕੇਸਾਂ ਦੀ ਦਾਤ ਨੂੰ ਜਿਹੜੀ ਸੰਭਾਲ ਕੇ ਰੱਖਣੀ ਹੈ, ਬੇਈਮਾਨ ਨਹੀਂ ਬਣਨਾ, ਕਿਉਂਕਿ ਜਿੱਤੀ ਹੋਈ ਜਿਹੜੀ ਅਮਾਨਤ ਦਿੱਤੀ ਹੈ ਸਾਨੂੰ ਰੱਬ ਨੇ, ਅਮਾਨਤ ਵਿੱਚ ਖਿਆਨਤ ਕਰਨ ਵਾਲਾ ਬੇਈਮਾਨ ਹੁੰਦਾ ਹੈ। ਆਓ ਅਸੀਂ ਅਰਦਾਸ ਕਰੀਏ, ਤੇ ਅੱਜ ਦੀ ਅਸੀਂ ਇੱਥੇ ਹੀ ਗੱਲ ਖਤਮ ਕਰਦੇ ਹਾਂ। ਅਗਲੇ ਹਫ਼ਤੇ ਅਸੀਂ ਅੱਗੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਰਹਿਤ ਦਾਨ ਦੀ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਬਿਫੋਰ ਵੀ ਗੋ ਹੈਡ ਟੂ ਵੈਟ ਦਾਨ, ਇੱਥੇ ਆਪਾਂ ਕਿਹਾ ਹੈ ਕਿ ਅਸੀਂ ਕੇਸ ਰੱਖਣ ਦੀ ਗੱਲ ਨਹੀਂ ਕਰਨੀ, ਅਸੀਂ ਕੇਸ ਸੰਭਾਲ ਕਰਨ ਦੀ ਗੱਲ ਕਰਨੀ ਹੈ। ਤੇ ਮੇਰੀ ਇੱਕ ਬੇਨਤੀ ਹੈ ਕਿ ਆਪਾਂ ਅਗਲੇ ਵਾਰੀ ਕੇਸ ਸੰਭਾਲ ਦੇ ਉੱਤੇ ਟੋਪਿਕ ਰੱਖ ਲਈਏ, ਦਸਤਾਰ ਮਤਲਬ ਤੇ ਕੰਘਾ, ਉਹ ਕੇਸ ਸੰਭਾਲ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਆਰਡਰ ਕੀਤੇ ਨੇ, ਦੇ ਆਰ ਰਿਲੇਟਿਡ ਟੂ ਕੇਸ, ਅਸੀਂ ਕੇਸ ਸਾਨੂੰ ਰੱਬ ਨੇ ਦਿੱਤੇ ਨੇ, ਅਸੀਂ ਕੇਸ ਸੰਭਾਲਨੇ ਨੇ ਤੇ ਅਸੀਂ ਕੇਸ ਕਿਵੇਂ ਸੰਭਾਲਨੇ ਨੇ। ਇੱਕ ਦਸਤਾਰ ਤੇ ਕੰਘਾ ਕਰਨਾ, ਸਿਰ ਤੇ ਤੇਲ ਲਗਾਉਣਾ, ਸਿਰ ਨੂੰ ਧੋਣਾ, ਸਫਾਈ ਰੱਖਣੀ, ਇਹ ਚੀਜ਼ਾਂ ਜਿਹੜੀਆਂ ਨੇ, ਮੇਰਾ ਖਿਆਲ ਹੈ ਕਿ ਜੇ ਨਾਲ ਦੇ ਨਾਲ ਅਸੀਂ ਅਗਲੇ ਹਫ਼ਤੇ ਇਸ ਆਸਪੈਕਟ ਨੂੰ ਕਵਰ ਕਰ ਲਈਏ ਤਾਂ ਬੈਟਰ। ਠੀਕ ਹੈ ਜੀ, ਠੀਕ ਹੈ ਡਾਕਟਰ ਸਾਹਿਬ, ਤੁਸੀਂ ਉਹੀ ਕਰੋਗੇ। ਹੋਰ ਕਿਸੇ ਬੱਚਾ, ਕੋਈ ਬੱਚੇ ਸਾਡੇ ਬੜੇ ਇੰਟੈਲੀਜੈਂਟ ਨੇ, ਉਹ ਵੀ ਕੁਛ ਕਰਾਂਗੇ। ਵੈਸੇ ਵੀ ਬੜੀਆਂ ਐਡਸ ਆਉਂਦੀਆਂ ਨੇ ਜੀ, ਕੇਸਾਂ ਦੀ ਸੰਭਾਲ ਕਰੋ, ਬੜੀਆਂ ਐਡਸ ਆਉਂਦੀਆਂ ਨੇ, ਤੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਿਵੇਂ ਕੇਸਾਂ ਦੀ ਸੰਭਾਲ ਕਰਨ ਲਈ ਕਿਹਾ? ਆਓ ਅਸੀਂ ਉਹ ਵੀ ਸਮਝਣ ਦੀ ਕੋਸ਼ਿਸ਼ ਕਰੀਏ। ਠੀਕ ਹੈ ਜੀ, ਸਿਮਰਪ੍ਰੀਤ ਕੌਰ, ਵੈਰੀ ਗੁਡ ਵੈਰੀ ਗੁਡ। ਕਿੰਨੇ ਕੁ ਮਿੰਟ ਦੀ ਕਵਿਤਾ ਹੈ ਤੁਹਾਡੀ? ਇਹ ਤਾਂ ਨਹੀਂ ਪਤਾ, ਇਹ ਨਹੀਂ ਪਤਾ। ਚਲੋ ਅਗਲੀ ਵਾਰੀ ਅਸੀਂ ਸਿਮਰਪ੍ਰੀਤ ਕੌਰ ਕੇਸਾਂ ਦੀ ਸੰਭਾਲ ਵਾਲੇ ਕਵਿਤਾ ਸਾਨੂੰ ਸਾਰਿਆਂ ਨੂੰ ਸੁਣਾਏਗੀ। ਠੀਕ ਹੈ ਜੀ,
ठीक है सिमरप्रीत कौर जी, अगले हफ्ते हुण क्योंकि समा हो गया है असीं क्लास खत्म करन लगे हां, अगली बारी तुहानूं खुल्ला टाइम देवांगे जिन्नी मर्जी लंबी करदा बोलना, ठीक है बच्चे जी, ऑल द बेस्ट, बहुत बहुत शुक्रिया बच्चे जी। मैं चाहती हाँ होर बच्चे भी अगे आन ते केसां दी संभाल बारे जे कोई गल कर सकदा तां जरूर कर। वाहिगुरु जी का खालसा, वाहिगुरु जी की फतेह। वाहिगुरु जी की फतेह जी। हां जी, तुसीं भी कुछ सुनाओगे कबीर सिंह जी?